जस पंजाबी देख रहे सारे दर्शकों का जी आया नूं, मैं हाँ तुहाडे नाल हरकीरत सिंह आलूवालिया। नॉर्थ अमेरिका दे विच वसदे सारे व्यूअर्स नूं मेरी तरफों प्यार भरी सत श्री अकाल। दोस्तों लैके हाजिर हाँ जस कैमरे की नज़र। इस नज़र दे विच, इस कैमरे दे विच कुछ तस्वीरां कैद होंदियां पिछले वीक जो कि वापरियां नॉर्थ अमेरिका दे विच। शुरुआत करदे हां पहली खबर दे नाल। तुहानूं दस दईए कि पुलवामा अटैक नूं लैके विश्व भर दे विच रोश हैगा। जेकर गल भारत की करिए वक्त प्रतिक्रम भारत तो सामने आए हैं, लेकिन जब असी गल करते हैं इंडो अमेरिकन की, जब असी गल करते हैं यूनाइटेड स्टेट्स ऑफ अमेरिका दे विच वसदे भारतीय मूल के लोगों की, तो उन्होंने भी बयान निकल के सामने आ रहे हैं। न्यूयॉर्क हिक्सविल विखे एक प्रोग्राम रखा गया। इस प्रोग्राम दे विच फंड रेजिंग की गई उन्होंने शहीदों के लिए जिन्होंने अपनी जान गवाई पुलवामा अटैक दे विच। इस शोक सभा दे विच वक-वक अदारियां दे पैरोकार भी पहुंचे सन। उन्होंने अपने दुख का प्रगटावा करते हुए अपना शोक भी जताया। की कुछ कहते हुए नजर आए, आओ वेखदे हां ए रिपोर्ट। वी इंडियन अमेरिकन कम्युनिटी स्ट्रांगली कंडेम दिस कवर्डली एक्ट ऑफ टेररिज्म डन बाय जैशे मोहम्मद विद द ब्लेसिंग्स of ISI and Pakistan. Pakistan now has to understand the mistake they have committed. We will not forgive and we will not forget. Enough is enough. After this thing happened, I spoke to our few local congressmen, senators, Schumerji, Tom Swazi and few others, and they were kind enough to respond through Twitter and condemn this heinous crime and act of terrorism. I sincerely appreciate their help and what they have done. On behalf of Indian American community, we want to convey this message to our Prime Minister, Narendra Bhai. Narendra Bhai Modi ji, Indian American community is with you. We are all here with you. Hum tan, man aur dhan ke saath aapke saath hain. Victoria crosses during British Empire rule. Maximum number of Mahavir Paramvir chakras in independent India. And if I am wrong, Sunil pointed out to me. That is the history of Sikh community. And as a Sikh, I stand before you, friends, to tell you, I'm boiling inside me. I'm boiling inside me to go and fight against those idiots. But then, as I said earlier, that emotion apart, ultimately, the solution has to come from our political leaders. Mm. And we have to believe in their sagacity to solve the problem. For now, I would only wish our Prime Minister, Mr. Narendra Bhai Modi, that he would take into confidence the sentiments of the people and the realities of the statecraft, the realities of the geopolitical situation, and act. The time has come for Indian government to just stop all this diplomatic relationship with Pakistan. Let their ambassador go back to Pakistan. That's about it. We have to destroy the ecosystem of Pakistan. It is not simple. Once their ecosystem is destroyed, then only they will understand. I sincerely appreciate United States and President Trump for their support and saying in no uncertain terms that India has right to defend themselves whichever way we want. I would urge President Trump to declare Pakistan as a state sponsor of terrorism. So, sir, what do you want to say for this attack which happened in Jammu and Kashmir?
So basically, this is such a heinous attack, you know, like we, on behalf of the Federation of Indian Association, condemn this heinous attack on our faith, like the, all our soldiers. This attack give us, you know, like a different kind of thoughts that how a human can do such a heinous act. And especially our neighborhood, you know, the Jaise Mohammed is getting kind of support from the Pakistan. That's not a lot for from a neighbor. Mm-hmm. Neighbors should always support and help to each other. That's what we believed and that's what we did for all of our neighbors' country. But they are responding us in this way. So we have to definitely change our plan, the way we are treating our neighbors, providing the supports. Those things we have to think, how to teach these terrorists such a lesson that tomorrow you don't get any such kind of the incident or attacks in the future. You don't want to see such attacks. So, sir, what are you doing as an Indo-American, the next step, living here in the United States of America? So, as Indo-Americans, we all are trying to gather together and showing our solidarity and how we are united here. And we want to reach to all the congressmen, senators, and to the U.S. President, and wanted to request them that you have to act against the Pakistan. As America is the supreme power in the world, so they, if they will act strongly in the Pakistan, then it will have the impact. ਅਸੀਂ ਸਾਰੇ ਬਹੁਤ ਜ਼ਿਆਦਾ ਗੁੱਸੇ ਨਾਲ ਭਰਿਆ ਹੈ ਸਾਡੇ ਜਵਾਨਾਂ ਨੂੰ ਜਿਹੜਾ ਇਸ ਦਰਿੰਦਗੀ ਦੇ ਨਾਲ ਮਾਰਿਆ ਗਿਆ ਔਰ ਇਹ ਪਹਿਲੀ ਵਾਰੀ ਨਹੀਂ ਬਹੁਤ ਵਾਰੀ ਹੋ ਚੁੱਕਿਆ ਜਿੱਦਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਵਿਧਾਨ ਸਭਾ 'ਚ ਜੋ ਬਿਆਨ ਦਿੱਤੇ ਨੇ ਦੋਜ਼ ਆਰ ਅਨਪ੍ਰੈਸੀਡੈਂਟਿਡ ਅੱਜ ਤੱਕ ਕਿਸੇ ਲੀਡਰ ਨੇ ਇਸ ਤਰ੍ਹਾਂ ਦਾ ਬਿਆਨ ਕਿਸੇ ਵੀ ਵਿਧਾਨ ਸਭਾ ਜਾਂ ਪਾਰਲੀਮੈਂਟ 'ਚ ਨਹੀਂ ਦਿੱਤਾ ਜੋ ਉਹਨਾਂ ਨੇ ਓਪਨ ਚੈਲੇਂਜ ਉਹਨੂੰ ਦਿੱਤਾ ਜਿਹੜਾ ਇਨਸਾਨ ਖੁਦ ਪਰਸਨਲੀ ਜ਼ਿੰਮੇਵਾਰ ਹੈ ਔਰ ਜੋ ਏਜੰਸੀ ਜ਼ਿੰਮੇਵਾਰ ਹੈ ਉਹ ਹੈ ਪਾਕਿਸਤਾਨ ਆਰਮੀ ਉਹਨਾਂ ਨੇ ਡਾਇਰੈਕਟ ਉਹਨੂੰ ਚੈਲੇਂਜ ਕੀਤਾ ਕਿ ਵੀ ਬਾਜਵਾ ਨੂੰ ਵੀ ਤੂੰ ਇੱਥੇ ਵੜ ਕੇ ਦੇਖ ਜਾ ਇੱਥੇ ਬੰਦੇ ਦੇਖ ਅਸੀਂ ਡਿਮੋਲਿਸ਼ ਕਰ ਦਾਂਗੇ ਇਸ ਤਰ੍ਹਾਂ ਦਾ ਐਟੀਟਿਊਡ ਹੀ ਸੈਂਟਰ ਗਵਰਨਮੈਂਟ ਨੂੰ ਲੈਣਾ ਪੈਣਾ ਔਰ ਤਕੜੇ ਹੋ ਕੇ ਤਲਵਾਰ ਚੁੱਕ ਕੇ ਇਹ ਦੁਸ਼ਮਣ ਦਾ ਮੁਕਾਬਲਾ ਕਰਨਾ ਪੈਣਾ ਮੈਨੂੰ ਪਤਾ ਹੈ ਵੀ ਵਾਇਲੈਂਸ ਜਿਹੜਾ ਹੈ ਉਹ ਕੋਈ ਪਰਮਾਨੈਂਟ ਹੱਲ ਨਹੀਂ ਹੈਗਾ ਦੁਨੀਆ 'ਚ ਕਿਤੇ ਨਹੀਂ ਹੋਇਆ ਪਰ ਸਾਨੂੰ ਦੋਨੋਂ ਰਸਤੇ ਲੈ ਕੇ ਚੱਲਣੇ ਪੈ ਰਹੇ ਨੇ ਤਲਵਾਰ ਵੀ ਚੁੱਕਣੀ ਪੈਣੀ ਅਤੇ ਜਿਹੜੇ ਆਮ ਇਨਸਾਨ ਹੈ ਚਾਹੇ ਕਸ਼ਮੀਰੀ ਨੇ ਚਾਹੇ ਪਾਕਿਸਤਾਨੀ ਨੇ ਚਾਹੇ ਹਿੰਦੁਸਤਾਨੀ ਨੇ ਉਹ ਸਾਰੇ ਅਮਨ ਚਾਹੁੰਦੇ ਨੇ ਮੈਂ ਇਸ ਅਟੈਕ ਨੂੰ ਇੱਕ ਕਾਇਰਤਾ ਦਾ ਬੜੀ ਵੱਡੀ ਮਿਸਾਲ ਸਮਝਾਂਗਾ ਕਿ ਅਗਰ ਉਹਨਾਂ ਨੇ ਲੜਨਾ ਸੀ ਤਾਂ ਸਾਹਮਣੇ ਆ ਕੇ ਲੜਦੇ ਇਹ ਪਿੱਛੋਂ ਅਟੈਕ ਕਰਨ ਦੀ ਕੀ ਜ਼ਰੂਰਤ ਹੈ ਇਹ ਟੈਰਰਿਜ਼ਮ ਜਿਹੜੀ ਹੈ ਇਹ ਕੁਛ ਚੰਦ ਲੋਕਾਂ ਦੀ ਪਰਸਨਲ ਵੈਂਜੈਂਸ ਹੁੰਦੀ ਹੈ ਜਾਂ ਪਰਸਨਲ ਇੰਟਰਸਟ ਹੁੰਦਾ ਹੈ ਜਿਹੜੇ ਉਹ ਕਿਸੇ ਦੀ ਜਾਨ ਲੈਣ ਵੇਲੇ ਨਹੀਂ ਸੋਚਦੇ ਔਰ ਇੱਕ ਮਾਸੂਮ ਲੋਕਾਂ ਨੂੰ ਸਮਝਾਉਂਦੇ ਨੇ ਕਿ ਤੈਨੂੰ ਜੰਨਤ ਮਿਲੇਗੀ ਜੰਨਤ ਦੇ ਜਿਹੜੇ ਸ਼ਹੀਦ ਹਨ ਉਹਨਾਂ ਨੂੰ ਮਿਲੇਗੀ ਜਿਸ ਨੂੰ ਤਾਂ ਨਰਕ ਹੀ ਮਿਲਣਾ ਜੰਨਤ ਜਿਹੜੇ ਸਾਡੇ ਜਵਾਨ ਸ਼ਹੀਦ ਹੋ ਗਏ ਉਹਨਾਂ ਨੂੰ ਮਿਲਣੀ ਹੈ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਖਾਸ ਕਰਕੇ ਜੰਮੂ ਕਸ਼ਮੀਰ ਦੇ ਜਿਹੜੇ ਮੇਰੇ ਸਿੱਖ ਭਰਾ ਹੈ ਉਹਨਾਂ ਨੂੰ ਰਿਕੁਐਸਟ ਕਰਦਾ ਕਿ ਤੁਸੀਂ ਬੀ ਅਲਰਟ ਐਂਡ ਸਪੋਰਟ ਦ ਨੇਸ਼ਨ ਐਂਡ ਸਪੋਰਟ ਦ ਕੌਜ ਵੇਅਰ ਵੀ ਸਟੈਂਡ ਯੂਨਾਈਟਿਡ ਐਜ ਵਨ ਕੰਟਰੀ ਐਂਡ ਵੀ the strength is as united sikh qom bani hi raksha karan ase te is karke tusi ek raksha de hisab nal chalo aur united ban ke chalo main modi ji ne request karanga ki tusi aisa jawab do taaki aise terrorist kadi na uthan ya border par karke unna di zarurat vi na hove ki sade ਇਲਾਕੇ ਦੇ ਵਿੱਚ ਵੜ ਕਰ ਸਾਡੇ ਕਿਸੇ ਸੋਲਜਰ ਦੇ ਗਲੇ 'ਤੇ ਹੱਥ ਵੀ ਪਾ ਸਕੇ ਇਹ ਅਟੈਕ ਕੇ ਬਾਰੇ ਮੈਂ ਜਿਤਨਾ ਗਏ ਉਤਨਾ ਕਮ ਹੈ ਇਟਸ ਸੱਚ ਅ ਬਿਗ ਟ੍ਰੈਜਡੀ ਦ ਵਰਡਸ ਕੈਨੋਟ ਡਿਸਕ੍ਰਾਈਬ ਵੀ ਹੈਵ ਲੋਸਟ 40 ਪਲੱਸ ਆਫ ਆਵਰ ਬ੍ਰੇਵ ਹਾਰਟ ਸੋਲਜਰਸ ਐਂਡ ਜਵਾਨਸ ਆਵਰ ਹਾਰਟਫਲ ਕੰਡੋਲੈਂਸਿਸ ਟੂ ਦੇਅਰ ਫੈਮਿਲੀਜ਼ ਐਂਡ ਐਵਰੀਬਡੀ ਥਰੂ ਆਊਟ ਦ ਇੰਡੀਆ ਐਵਰੀਬਡੀ ਇਜ਼ ਵੈਰੀ ਅਪਸੈਟ ਮੈਡ ਐਂਡ ਐਂਗਰੀ ਬਟ ਵੀ ਨੀਡ ਟੂ ਮੇਕ ਸ਼ੋਰ ਦੈਟ ਵੀ ਡੋਂਟ ਲੈਟ ਦਿਸ ਡਾਊਨ
Now enough is enough, and we must act and have find a permanent solution to for this menace of terror, and this must be stopped. We have lost over 400 soldiers in the last 4 years. So this is enough. It's time to act, take a very decisive, very strategic actions now to stop and really punish the people who are committing these crimes and who are supporting and abetting and harboring these terrorists. So let's unite together and work as one country, one team, and we all can, by working together, can really defeat this terror. बहुत मंदभागी घटना हुई है। ये जोड़ा टेररिस्ट अटैक ने जोड़े ये आम जनता देते जुलम, आम परिवारों देते जुलम, एंड इट्स नॉट एक्सेप्टेबल। बिल्कुल एक्सेप्टेबल नहीं आगा। ते देखो कितने 40 प्लस जोड़े लोग दी डेथ हुई है, कितने परिवार उधर इच ख़राब हुए ने, कितने बच्चे रुल गए ने उधर इच, कितनियाँ जनानियाँ विधवा हो गई हैं, कितनी मामा दिन आल चले गए ने, लेकिन वो टेररिज्म भी समझा नहीं इस गल की। सो असी यदि सिक्स इन अमेरिका वालों पूरी यदि विरोधता करते हैं असी यदि और गौरमेंट को बिल्कुल इंडिया गौरमेंट को अपना जो एक्शन हैगा इन्हों लेना चाहिए। वाहेगुरू जी का खालसा, वाहेगुरू जी फतह। इस इन्ने वे एक्सीडेंट तो बाद जो कि परसों होया कश्मीर असी कल सोचा कि उसके वास्ते सानू शोक सभा करनी चाहिए है। तो जे असी कुछ कर सकते हैं जिहड़े फौजियों के परिवार शहीद होए ने उन्होंने वास्ते वी शुड डू दैट। सो आई डी पी यूएसए इंडिया डे परेड यूएसए जो कि असी झंडा जरूर चकते हैं सैलीब्रेशन वास्ते, परेड वास्ते, मार्चिंग वास्ते, पर असी यह भी दसना चाहते हैं कि जदों जे लोड़ पवे साडे देश नू, साडे देश वासियां नू, ते असी खड़े हैं उस झंडे के थले खड़े हैं। तो असी मतलब किसी नाल भी लड़ाई कर सकते हैं, चाहे कोई मिलट्री होए किसी कंट्री की, चाहे वह मिलीटेंट हो। सो हुण साडा जो अज इत्थे है मेन यही है कि जे कुछ पैसे इकट्ठे हो सकन, एक तो शोक समाचार तो है ही है, जे कुछ असी पैसे इकट्ठे कर सकी है उन्हां दी फैमिलियां वास्ते, तो वो असी डायरैक्टली उन्होंने भिजवावे उन्हां दे बैंक अकाउंट। उस तो इलावा असी अर्ज करांगे अपनी गवर्नमेंट नूं, जो कि असी देखे कि बहुत चेंज आ गई है इस इंसीडेंट तो बाद, मतलब हर कोई पूरे गुस्से च है, पूरे रोश च है, हर हिंदुस्तानी, कोई पोलिटिकल पार्टी नहीं, कोई रिलीजन नहीं, कोई सूबा नहीं बनता उन्होंने, हम अज सारे हिंदुस्तानी ने, पर सब नूं पता है कि असी इस दा मूँह तोड़ जवाब देना है। इट्स द हाइट ऑफ इट। तो तुहानूं दस दईए कि हर साल मैनहैटन न्यूयॉर्क विखे सिख डे परेड कढ़ी जाती है। हुण इस वार भी 27 अप्रैल नूं 32वीं सिख डे परेड कढ़ी जाएगी। यह परेड गुरु नानक देव जी नूं समर्पित होगी। तो यदि पहली मीटिंग जिहड़ी हैगी है वह सिख कल्चर सोसायटी गुरद्वारा साहिब विखे रखी गई। वख-वख गुरद्वारों के पहुँचे हुए पैरोकारां ने इस मीटिंग दे विच शमूलियत की, नाल अपने प्रतिक्रम भी सांझे किए। आओ वेखदे हां उन्हां दे यह प्रतिक्रम। ਅਸੀਂ ਉਹਨਾਂ ਨਾਲ ਪਿਛਲੀ ਵਾਰੀ ਮੀਟਿੰਗ ਕੀਤੀ ਸੀ, ਉਹ ਕੰਪਨੀ ਵਾਲਿਆਂ ਨੇ ਸਾਨੂੰ ਬੜਾ ਵਧੀਆ ਹਰ ਕੇ ਸਹਿਯੋਗ ਦਿੱਤਾ ਸੀ ਔਰ ਹਰ ਚੀਜ਼ ਨੂੰ ਉਹਨਾਂ ਨੇ ਨੋਟ ਕੀਤਾ ਸੀ। ਉਹਨਾਂ ਨੇ ਆਪਣੇ ਡਿਸਪੈਚਰ ਵੀ ਖਿਲਾਰੇ ਸੀ ਅਤੇ ਮੇਰੀ ਨੂੰ ਉਹਨਾਂ ਦੀ ਕਾਲ ਵੀ ਆਈ ਸੀ ਪਿਛਲੇ ਵੀਕ ਵੀ ਤੁਹਾਡੀ ਪਰੇਡ ਬਾਰੇ ਦੱਸੋ ਵੀ ਕਦੋਂ ਮੀਟਿੰਗ ਰੱਖੀਏ, ਆਪਾਂ ਉਹਨਾਂ ਨਾਲ ਮੀਟਿੰਗ ਕਰਾਂਗੇ। ਉਹਦੇ ਵਿੱਚ ਕੋਈ ਵੀਰ ਸੁਝਾਅ ਦੇਣਾ ਚਾਹਵੇ, ਕਿਉਂਕਿ ਆਹ ਸਾਡੇ ਵੀਰ ਦੀ ਖਾਤਰੀ ਹੈਗੀ ਹੈ ਜਿਨ੍ਹਾਂ ਨੇ ਬੱਸਾਂ ਇੱਥੋਂ ਤੋਰਦੇ ਨੇ, ਇਹਨਾਂ ਨੇ ਜ਼ਿਆਦਾ ਅਰੇਂਜਮੈਂਟ ਕੀਤਾ ਸੀ ਸਟੇਜ ਦਾ, ਜਿਸ ਤਰ੍ਹਾਂ ਸਾਨੂੰ ਸਾਰਿਆਂ ਗੁਰੂ ਘਰਾਂ ਨੇ ਰਿਸਪੋਂਸ ਦਿੱਤਾ ਸੀ। ਉਹਨਾਂ ਦੀ ਜੋ ਸਾਡੇ ਨਾਲ ਮੀਟਿੰਗ ਹੋਈ ਸੀ ਉਹਦੇ ਸੰਬੰਧ 'ਚ ਆਪਾਂ ਜਿੱਦਾਂ ਵੀ ਉਹ ਸਟੇਜ ਚਲਾਈ ਸੀ, ਮੇਰਾ ਖਿਆਲ ਪਿਛਲੇ ਪਹਿਲਿਆਂ ਸਾਲਾਂ ਨੂੰ ਕਾਫੀ ਬਿਹਤਰ ਸੀ। ਬਾਕੀ ਜਿਉਂ ਜਿਉਂ ਅਸੀਂ ਦੂਜੀਆਂ ਗੁਰੂ ਘਰਾਂ ਦੀਆਂ ਕਮੇਟੀਆਂ ਨਾਲ ਬੈਠਾਂਗੇ, ਡਿਸਕਸ ਕਰਾਂਗੇ, ਉਹਨਾਂ ਦੇ ਵੀ ਸੁਝਾਅ ਲਵਾਂਗੇ, ਅਤੇ ਜੋ ਸਿੱਖ ਦੇ ਪਰੇਡ ਆ ਇਹਨੂੰ ਆਪਾਂ ਕਾਮਯਾਬ ਕਰਨ ਲਈ ਵਧੀਆ ਤਰੀਕੇ ਨਾਲ ਕਰ ਲਈ, ਆਪਾਂ ਨੂੰ ਸਾਰਿਆਂ ਨੂੰ ਰਲ ਕੇ ਚੱਲਣਾ ਪੈਂਦਾ, ਉਹਦੇ ਚੱਲਣਾ ਵੀ ਚਾਹੀਦਾ। ਜਿੰਨਾ ਵੀਰਾਂ ਨੇ ਪਿਛਲੀ ਵਾਰੀ ਇਸ ਪਰੇਡ ਨੂੰ ਕਾਮਯਾਬ ਕਰ ਲਈ,
ਕੋਈ ਯੋਗਦਾਨ ਪਾਇਆ ਵਾ, ਅਸੀਂ ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ। ਭਾਈ ਪ੍ਰੇਮ ਸਿੰਘ ਸ਼ਰਭਾਲ ਮੈਨਹਟਨ ਦੇ ਵਿੱਚ ਕੱਢੀ ਜਾ ਰਹੀ ਆ, ਉਸ ਦੇ ਸੰਬੰਧ ਵਿੱਚ ਜਿਹੜੀ ਅੱਜ ਸਮੂਹ ਗੁਰੂ ਘਰਾਂ ਪੰਜਵੀਂ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਗੁਰਦੁਆਰਾ ਸੈਕਟਰ ਸਾਹਿਬ ਸੱਦੀ ਗਈ ਸੀ, ਉਹਦੇ ਵਿੱਚ ਬਹੁਤ ਸਾਰੇ ਸਾਨੂੰ ਯੋਗ ਸੁਝਾਅ ਆਏ ਆ। ਜਿਵੇਂ ਪਹਿਲਾਂ ਇਹ ਪਰੇਡ ਜਿਹੜੀ ਆ ਉਹ ਹਰ ਸਾਲ ਹੀ ਅਸੀਂ ਜਿਹੜਾ ਕਿਸੇ ਨਾ ਕਿਸੇ ਚੀਜ਼ ਨੂੰ ਜਿਹੜਾ ਸਮਰਪਿਤ ਕਰਦੇ ਹਾਂ, ਲੇਕਿਨ ਇਹ ਪਰੇਡ ਜਿਹੜੀ ਆ ਸ੍ਰੀ ਗੁਰੂ ਨਾਨਕ ਦੇਵ ਜੀ ਦੇ 50 ਸਾਲਾਂ ਸਾਲਾਂ ਜਿਹੜਾ ਉਹਨੂੰ ਸਮਰਪਿਤ ਕੀਤੀ ਗਈ ਹੈ ਜੀ। ਉਹਦੇ ਵਿੱਚ ਜਿਹੜਾ ਫਲੋਟ ਆ ਉਹ ਜਿਹੜੇ ਹੋਰ ਸੋਲਰ ਸਜਾਉਣ ਦੇ ਜਿਹੜੇ ਆ ਉਹ ਵੀ ਸੁਝਾਅ ਆਏ ਆ। ਲੰਗਰਾਂ ਬਾਰੇ ਜਿਹੜਾ ਸਾਡੇ ਸੁਝਾਅ ਸੀਗੇ ਵੀ ਐਤਕੀ ਜਿਹੜਾ ਲੰਗਰ ਆ ਉਹ ਸਿਰਫ ਸੁੱਕਾ ਹੋਣਾ ਚਾਹੀਦਾ ਆ, ਸੋ ਅਸੀਂ ਸਮੂਹ ਨੂੰ ਬੇਨਤੀ ਵੀ ਕਰਾਂਗੇ, ਸਾਰੇ ਗੁਰੂ ਘਰਾਂ ਨੂੰ ਬ੍ਰਿਟਨ 'ਚ ਵੀ ਭੇਜਾਂਗੇ ਵੀ ਜਿਹੜਾ ਲੰਗਰ ਆ ਕਿ ਸੁੱਕਾ ਬਣਾਇਆ ਜਾਂ ਉਹਨਾਂ ਸਟੇਜ ਦੀ ਕਾਰਵਾਈ ਕਿਵੇਂ ਕਰਨੀ ਆ, VIP ਨੂੰ ਸੱਦਣਾ ਆ, ਉਹਨਾਂ ਨੇ ਇਨਵੀਟੇਸ਼ਨ, ਸੋ ਸਾਰੇ ਜਿਹੜੇ ਪਿੰਡ ਜਿਹੜੇ ਆ ਅੱਜ ਦੀ ਮੀਟਿੰਗ 'ਚ ਬੜੇ ਵੱਡੇ ਪੱਧਰ 'ਤੇ ਵਿਚਾਰੇ ਗਏ ਆ। ਅੱਜ ਸਿੱਖ ਸੋਸਾਇਟੀ ਵਿੱਚ ਜੋ ਕਿ ਹਰ ਸਾਲ ਸਿੱਖ ਦੇ ਪਰੇਡ ਮੈਨਹਟਨ ਵਿੱਚ ਅਪ੍ਰੈਲ ਵਿੱਚ ਨਿਕਲਦੀ ਹੈ, ਇਸ ਵਾਰ 27 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਪਰੇਡ ਨਿਕਲ ਰਹੀ ਹੈ। ਉਸ ਦੇ ਸੰਬੰਧ ਵਿੱਚ ਪਹਿਲੀ ਮੀਟਿੰਗ ਸੀ ਜਿਸ ਵਿੱਚ ਸਾਰੇ ਗੁਰੂ ਘਰਾਂ ਨੇ ਅਤੇ ਸਮੁੱਚੀਆਂ ਜਥੇਬੰਦੀਆਂ ਨੇ ਸ਼ਿਰਕਤ ਕੀਤੀ ਅਤੇ ਆਪੋ ਆਪਣੇ ਵਿਚਾਰ ਦਿੱਤੇ ਕਿ ਆਉਣ ਵਾਲੀ ਜਿਹੜੀ ਸਿੱਖ ਦੇ ਪਰੇਡ ਹੈ ਇਸ ਨੂੰ ਆਪਾਂ ਬਹੁਤ ਹੀ ਸੁਚੱਜੇ ਢੰਗ ਨਾਲ ਕਾਮਯਾਬ ਕਰਨਾ ਹੈ। ਉਹਦੇ ਵਿੱਚ ਜੋ ਖਾਸ ਤੌਰ 'ਤੇ ਵਿਚਾਰ ਕੀਤਾ ਗਿਆ ਉਹ ਫਲੋਟ ਬਾਰੇ ਸੀ ਕਿ ਇਹਨਾਂ ਨੂੰ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਅਤੇ ਨਵੀਂ ਦੇਖ ਦੇਣ ਲਈ ਕੋਸ਼ਿਸ਼ ਕਰਨੀ ਚਾਹੀਦੀ ਹੈ। ਉੱਥੇ ਵੀ ਵਿਚਾਰ ਹੋਈ, ਲੰਗਰ ਬਾਰੇ ਵਿਚਾਰ ਹੋਈ ਕਿ ਜਿਹੜਾ ਲੰਗਰ ਹੈ ਉਹ ਕੜੀ ਜਾਂ ਦਾਲਾਂ ਇਹਨਾਂ ਤੋਂ ਆਪਾਂ ਕਿਸੇ ਤਰ੍ਹਾਂ ਉੱਪਰ ਚਲੀਏ, ਕੋਈ ਸੁੱਕੀ ਰਸਦ ਸੁੱਕਾ ਲੰਗਰ ਤਿਆਰ ਕਰੀਏ ਤਾਂ ਕਿ ਜੋ ਸਾਨੂੰ ਪ੍ਰੋਬਲਮ ਆਉਂਦੀ ਹੈ ਹੈਲਥ ਡਿਪਾਰਟਮੈਂਟ ਤੋਂ ਉਸ ਤੋਂ ਕਿਵੇਂ ਬਚਿਆ ਜਾਵੇ, ਉਹ ਵੀ ਵਿਚਾਰਾਂ ਹੋਈਆਂ। ਆਉਣ ਵਾਲੀ ਮੀਟਿੰਗ ਜਿਹੜੀ ਹੈ 10 ਮਾਰਚ ਨੂੰ ਹੈ, ਉਸ ਵਿੱਚ ਅਸੀਂ ਆਪਣੀ ਕਮੇਟੀ ਵੱਲੋਂ ਅਤੇ ਹੋਰ ਸੂਝਵਾਨ ਸੱਜਣਾਂ ਨਾਲ ਸਲਾਹ ਕਰਕੇ ਉਹ ਮਤਾ ਰੱਖਾਂਗੇ ਕਿ ਸਾਨੂੰ ਕਿਹੜਾ ਕਿਹੜਾ ਜੋ ਕਿ ਈਜ਼ੀ ਹੋਵੇ ਸੁੱਕਾ ਹੋਵੇ ਤਾਂ ਕਿ ਅਸੀਂ ਈਜ਼ੀ ਤਰੀਕੇ ਨਾਲ ਵਰਤਾਰ ਸਕੀਏ ਅਤੇ ਹੈਲਥ ਡਿਪਾਰਟਮੈਂਟ ਦੀਆਂ ਵਾਇਰੈਸਾਂ ਤੋਂ ਵੀ ਬਚਿਆ ਜਾ ਸਕੇ। ਬਾਕੀ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਜਿੰਨੇ ਵੀ ਗੁਰੂ ਘਰਾਂ ਜਥੇਬੰਦੀਆਂ ਦੇ ਵੀਰ ਇਸ ਮੀਟਿੰਗ ਵਿੱਚ ਪਹੁੰਚੇ ਹਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਇਸ ਚੀਜ਼ ਤੋਂ ਬਹੁਤ ਹੀ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਜਿੰਨੀਆਂ ਵੀ ਗੁਰੂ ਘਰਾਂ ਦੀਆਂ ਕਮੇਟੀਆਂ ਜਾਂ ਜਥੇਬੰਦੀਆਂ ਸਨ ਉਹਨਾਂ ਨੇ ਬਹੁਤ ਹੀ ਖੁੱਲ੍ਹੇ ਦਿਲ ਨਾਲ ਇਹ ਕਿਹਾ ਹੈ ਕਿ ਇਹ ਜੋ ਪਰੇਡ ਹੈ ਸਿੱਖ ਸੋਸਾਇਟੀ ਦੀ ਪਰੇਡ ਨਹੀਂ ਹੈ, ਇਹ ਸਾਡੀ ਸਿੱਖਾਂ ਦੀ ਹੈ। ਅਸੀਂ ਹਰ ਤਰੀਕੇ ਨਾਲ ਸਿੱਖ ਸੋਸਾਇਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਜੋ ਵੀ ਤੁਸੀਂ ਸਾਨੂੰ ਸੇਵਾ ਬਖਸ਼ੋਗੇ ਉਹ ਕਰਨ ਨੂੰ ਤਿਆਰ ਹਾਂ। ਮੈਂ ਧੰਨਵਾਦੀ ਹਾਂ ਮੀਡੀਆ ਦਾ ਜਿਹੜਾ ਇਸ ਚੀਜ਼ ਨੂੰ ਕਵਰ ਕਰਦਾ ਹੈ, ਅਤੇ ਬੇਨਤੀ ਹੈ ਕਿ ਆਉਣ ਵਾਲੇ ਟਾਈਮ ਵਿੱਚ ਜੋ ਇਹ ਸਿੱਖ ਦੇ ਪਰੇਡ ਹੈ ਸਾਡੇ ਮੀਡੀਆ ਦੇ ਵੀਰ ਸਾਡੇ ਆਪਣੇ ਵੀਰ ਹਨ ਇਹ ਵੱਧ ਚੜ੍ਹ ਕੇ ਇਸ ਨੂੰ ਸਮੁੱਚੀ ਸੰਗਤ ਤੱਕ ਪਹੁੰਚਾਉਣ ਤਾਂ ਕਿ ਆਉਣ ਵਾਲਾ ਜਿਹੜਾ ਸਾਡੇ ਸਿੱਖ ਦੇ ਪਰੇਡ ਹੈ ਉਸ ਵਿੱਚ ਬਹੁਤ ਹੀ ਇਕੱਠ ਹੋਵੇ ਅਤੇ ਇਹ ਕਾਮਯਾਬ ਹੋਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਕੱਤਰ ਸਾਹਿਬ ਕੀ ਕੁਝ ਨਵਾਂ ਵੇਖਣ ਨੂੰ ਮਿਲੇਗਾ ਇਸ ਵਾਰ? ਹਰ ਸਾਲ ਹੀ ਜਿਹੜਾ ਕੁਛ ਨਾ ਕੁਛ ਕੀਤਾ ਜਾਂਦਾ ਜੀ ਜਿਹੜਾ ਪਰੇਡ ਦੇ ਵਿੱਚ ਆ, ਇਹ ਖਾਲਸੇ ਦੀ ਸਾਜਨਾ ਦਿਵਸ ਨੂੰ ਸਮਾਨਿਤ ਪ੍ਰੋਗਰਾਮ ਹੈ ਜੀ। ਇਹ ਸਾਡੀ ਇੱਕ ਭਾਵਨਾਵਾਂ ਆ ਵੀ ਅਸੀਂ ਇੱਥੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਹਾਂ, ਆਪਣੀ ਸਿੱਖੀ ਨੂੰ ਆਪਣੀ ਹੋਂਦ ਨੂੰ ਕਿਵੇਂ ਦਰਸਾਉਣਾ ਆ। ਇਹ ਅੱਜ ਤੋਂ 32 ਸਾਲ ਪਹਿਲਾਂ ਇੱਥੋਂ ਦੇ ਸਹਿਰਦ ਸਿੱਖਾਂ ਨੇ ਇੱਕ ਇਹ ਸੋਚ ਜਿਹੜੀ ਸੋਚੀ ਸੀ, ਸੋ ਜਿਹੜੀ ਇਹ ਪਰੇਡ ਆ ਹੁਣ ਇਹ 32ਵੇਂ ਸਾਲ 'ਚ ਦਾਖਲ ਹੋ ਚੁੱਕੀ ਆ। ਇੱਕ 27 ਅਪ੍ਰੈਲ ਨੂੰ ਜਦੋਂ ਮੈਨਹਟਨ ਦੇ ਵਿੱਚ ਕੱਢੀ ਜਾਣੀ ਆ, ਜਦੋਂ ਸਾਰੇ ਸ਼ਹਿਰ ਦੇ ਵਿੱਚ ਕੇਸਰੀ ਦਸਤਾਰਾਂ ਕੇਸਰੀ ਦੁਪੱਟੇ ਜਿਹੜੇ ਲੈ ਕੇ ਸਾਰੇ ਸ਼ਮੂਲੀਅਤ ਕਰਦੇ ਆ, ਉਸ ਦਿਨ ਨਿਊਯਾਰਕ ਸਿਟੀ ਦਾ ਨਜ਼ਾਰਾ ਜਿਹੜਾ ਦੇਖਣ ਵਾਲਾ ਹੁੰਦਾ ਵੀ ਕਿਵੇਂ ਕੇਸਰੀ ਰੰਗ 'ਚ ਰੰਗਿਆ ਹੁੰਦਾ। ਐਤਕੀ ਜਿਹੜੀ ਪਰੇਡ ਆ ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ ਜੀ। ਉਹਦੇ 'ਤੇ ਅਸੀਂ ਜਿਹੜੇ ਵਿਸ਼ੇਸ਼ ਜਿੱਥੇ ਜਿਹੜੇ ਜੋ ਵੀ ਪ੍ਰੋਗਰਾਮ ਉਹ ਲਿਖ ਰਹੇ ਹਾਂ। ਅੱਜ ਜਿਹੜੀ ਮੀਟਿੰਗ ਸੀ ਉਹਦਾ ਮਕਸਦ ਇਹੀ ਸੀ ਵੀ ਇਸ ਪਰੇਡ ਦੀ ਸ਼ਾਨੋ ਸ਼ੌਕਤ ਕਿਵੇਂ ਹੋਰ ਵਧਦੀ ਕਰ ਰਹੇ ਹਾਂ। ਅੱਜ ਬੜੇ ਜੋ ਸੁਝਾਅ ਆਏ ਆ ਸੋ ਅਸੀਂ ਉਹਨਾਂ 'ਤੇ ਵਿਚਾਰ ਕਰਕੇ ਅਗਲੀ ਮੀਟਿੰਗ ਜਿਹੜੀ 10 ਅਪ੍ਰੈਲ ਆ ਉਹਦੇ ਵਿੱਚ ਹੋਰ ਵੀ ਇਹਨੂੰ ਜਿਹੜਾ ਉਹ ਅਪਡੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੀਟਿੰਗ ਹੋਈ ਹੈ ਪਾਰਕ, ਉਹਦੇ ਵਿੱਚ ਬਹੁਤ ਹੀ ਵਧੀਆ ਸੁਝਾਅ ਸਾਰਿਆਂ ਨੇ, ਸਾਰੇ ਗੁਰੂ ਘਰਾਂ ਨੇ ਆ ਕੇ, ਪ੍ਰਧਾਨਾਂ ਨੇ, ਉਹਨਾਂ ਦੇ ਜਥੇਬੰਦੀਆਂ ਨੇ ਆ ਕੇ ਸੁਝਾਅ ਦਿੱਤੇ, ਜਿਸ ਵਿੱਚ ਅਸੀਂ ਬਹੁਤ ਹੀ ਵੱਡੇ ਪੱਧਰ 'ਤੇ ਇਹ ਪਰੇਡ ਕੱਢਦੇ ਹਾਂ। ਅਤੇ ਅਸੀਂ ਇਹ ਗੱਲ ਜ਼ੋਰ ਦੇ ਕੇ ਕਹਿ ਰਹੇ ਹਾਂ ਕਿ ਜੋ ਵੀ ਸਾਡਾ ਸਿੱਖਾਂ ਦਾ
ਮਸਲਾ ਹੈ ਉਹੀ ਸਿਟੀ ਦੇ ਵਿੱਚ ਜੋ ਬ੍ਰੇਨ ਡਿੱਗਦੀ ਆ ਉਹਦੇ ਵਿੱਚ ਅਸੀਂ ਆਪਣੀ ਇਹ ਗੱਲ ਦੱਸੀਏ ਇਸ ਨਿਊਯਾਰਕ ਦੀ ਧਰਤੀ ਤੋਂ ਸਾਰੇ ਵਰਲਡ ਵਿੱਚ ਇਹ ਮੈਸੇਜ ਆਵੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਵੱਧ ਤੋਂ ਵੱਧ ਸੰਗਤਾਂ ਆ ਕੇ ਇਸ ਸਿੱਖ ਪਿੰਡ ਵਿੱਚ ਹਾਜ਼ਰੀ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੱਖ ਸੁਸਾਇਟੀ ਸਮੂਹ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਜੋ ਪੰਥਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਹ ਹਰ ਸਾਲ ਜਿਹੜੀ ਆ ਪਰੇਡ ਲੁਧਿਆਣਾ ਵਿਖੇ ਕੱਢੀ ਜਾਂਦੀ ਆ। ਇਸ ਸਾਲ ਜਿਹੜੀ ਪਰੇਡ ਆ ਇਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪਾਤਸ਼ਾਹ ਦੇ ਗੁਰਪੁਰਬ ਨੂੰ ਲੈ ਕੇ 550 ਨੂੰ ਲੈ ਕੇ ਇਹ ਪਰੇਡ ਜਿਹੜੀ ਆ ਉਸ ਜਿਹੜੀ ਆ ਸਮਾਪਤ ਕੀਤੀ ਜਾ ਰਹੀ ਆ। ਇਸ ਪਰੇਡ ਦੇ ਵਿੱਚ ਜਿੰਨੇ ਵੀ ਮੇਰੇ ਵੀਰ ਭੈਣ ਨੇ ਸਾਰਿਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਆ ਕਿ ਕੋਈ ਵੀ ਸਾਡਾ ਸਿੱਖ ਵਿਦਵਾਨ ਆ ਜਿਹੜਾ ਕਿ ਆਪਣੇ ਸਿੱਖ ਦੇ ਬਾਰੇ ਆਪਣੀ ਸਿੱਖੀ ਦੀ ਆਇਡੈਂਟੀ ਨੂੰ ਜਿਹੜਾ ਉੱਚਾ ਚੁੱਕਦਾ ਜਾਂ ਪੰਥ ਦੀਆਂ ਸੇਵਾਵਾਂ ਨਿਭਾਉਂਦਾ, ਉਹਨਾਂ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਹੁਣ ਨਿਭਾ ਕੇ ਇਸ ਪਰੇਡ ਦੇ ਵਿੱਚ ਪਹੁੰਚੋ। ਇਹ ਪਰੇਡ ਜਿਹੜੀ ਆ 27 ਅਪ੍ਰੈਲ ਦਿਨ ਸ਼ਨਿਚਰਵਾਰ ਨੂੰ ਮਨਿਆਟਨ ਵਿਖੇ ਤਕਰੀਬਨ 1 ਵਜੇ 37 ਸਟਰੀਟ 'ਤੇ ਮੈਡੀਸਨ ਤੋਂ ਸਟਾਰਟ ਹੋਵੇਗੀ। ਇਹਦੇ ਵਿੱਚ ਚੇਚੇ ਤੌਰ 'ਤੇ ਸਾਡੇ ਨਿਊਯਾਰਕ ਦੇ ਜਿੰਨੇ ਵੀ ਇਲੈਕਟਡ ਅਫੀਸ਼ਲ ਆ, ਬਾਕੀ ਅਸੀਂ ਜਿਹੜੇ ਵੀਰ ਸਾਡੇ ਆਪਣੇ ਪੰਜਾਬੀ ਵੀਰ ਨੇ ਜਿਹੜੇ ਕਿ ਬਾਹਰ ਭਾਵੇਂ ਕੈਨੇਡਾ 'ਚ ਨੇ, ਕੈਲੀਫੋਰਨੀਆ 'ਚ ਨੇ ਜਾਂ ਨਿਊ ਜਰਸੀ ਨੇ, ਜੋ ਇਲੈਕਟਡ ਨੇ, ਉਹਨਾਂ ਵੀਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਆਓ ਤਾਂ ਕਿ ਅਸੀਂ ਨਿਊਯਾਰਕ ਦੇ ਪ੍ਰਸ਼ਾਸਨ ਦੇ ਵਿੱਚ ਵੀ ਆਪਣਾ ਸਿੱਖਾਂ ਦਾ ਜਿਹੜਾ ਆਪਣਾ ਯੋਗਦਾਨ ਵਧਾਈਏ। ਅਤੇ ਇਸ ਪਰੇਡ ਨੂੰ ਜਿੰਨੇ ਵੀ ਮੇਰੇ ਵੀਰ ਭੈਣ ਸੁਣ ਰਹੇ ਨੇ, ਜੋ ਆਪਣੇ ਪਰਿਵਾਰਾਂ ਸਮੇਤ ਆਉਣ, ਜੋ ਕੇਸਰੀ ਦਸਤਾਰਾਂ ਅਤੇ ਕੇਸਰੀ ਦੁਪੱਟੇ ਭੈਣਾਂ ਲੈ ਕੇ ਆਉਣ ਅਤੇ ਬੱਚਿਆਂ ਨੂੰ ਨਾਲ ਲੈ ਕੇ ਆਉਣ ਤਾਂ ਕਿ ਅਸੀਂ ਆਪਣੀ ਸਿੱਖੀ ਨੂੰ ਹੋਰ ਪ੍ਰਫੁੱਲਤ ਕਰ ਸਕੀਏ। ਮੈਂ ਚੇਚੇ ਤੌਰ 'ਤੇ ਸਾਰੇ ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦੀ ਹਾਂ ਜਿਹੜੇ ਕਿ ਇਸ ਪਰੇਡ ਨੂੰ ਵੱਧ ਤੋਂ ਵੱਧ ਦਿਖਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦੱਸ ਦਈਏ ਕਿ ਮਨੁੱਖੀ ਸੰਕਟ ਜਿਹਨੂੰ ਅਸੀਂ ਹਿਊਮਨ ਕ੍ਰਾਈਸਿਸ ਵੀ ਕਹਿੰਦੇ ਹਾਂ, ਉਹ ਵਾਪਰਿਆ ਸੀਗਾ ਸਦਰਨ ਬਾਰਡਰ ਵਿਖੇ। ਵਾਸ਼ਿੰਗਟਨ DC ਵਿਖੇ ਵਾਈਟ ਹਾਊਸ ਵਿਖੇ ਡੋਨਲਡ ਟਰੰਪ ਨੇ ਪ੍ਰੈਸ ਰਿਲੀਜ਼ ਵਿੱਚ ਆਪਣੇ ਕੁਝ ਵਿਚਾਰ ਸਾਂਝੇ ਕੀਤੇ ਹਨ। ਆਓ ਵੇਖਦੇ ਹਾਂ ਸਾਡੇ ਸਹਿਯੋਗੀ ਸਰਮੁਖ ਸਿੰਘ ਮਣਕੂ ਦੀ ਇਹ ਰਿਪੋਰਟ। ਬਿਫੋਰ ਵੀ ਬਿਗਿਨ ਆਈਡ ਲਾਈਕ ਟੂ ਜਸਟ ਸੇ ਦੈਟ ਵੀ ਹੈਵ ਅ ਲਾਰਜ ਟੀਮ ਆਫ ਵੈਰੀ ਟੈਲੈਂਟਡ ਪੀਪਲ ਇਨ ਚਾਈਨਾ। ਵੀਵ ਹੈਡ ਏ ਨੈਗੋਸ਼ੀਏਸ਼ਨ ਗੋਇੰਗ ਔਨ ਫਾਰ ਅਬਾਊਟ 2 ਡੇਜ਼। ਇਟਸ ਗੋਇੰਗ ਐਕਸਟ੍ਰੀਮਲੀ ਵੈਲ। Who knows what that means, because it only matters if we get it done, but we're very much working very closely with China and President Xi, who I respect a lot, very good relationship that we have, and we're a lot closer than we ever were in this country with having a real trade deal. So that's happening, and the relationship with China is very good, but I think they finally respect our country. They haven't respected us for a long time, not for a long time. The UK and the US, as you probably have been seeing and hearing, we're agreeing to go forward and preserve our trade agreement. You know all of the situation with respect to Brexit and the complexity and the problems, but we have a very good trading relationship with UK, and that's just been strengthened further. Today I'm announcing several critical actions that my administration is taking to confront a problem that we have right here at home. We fight wars that are 6,000 miles away, wars that we should have never been in many cases, but we don't control our own border. So we're going to confront the national security crisis on our southern border, and we're going to do it one way or the other. We have to do it, not because it was a campaign promise, which it is. It was one of many, by the way, not my only one. We're rebuilding the military. Our economy is thriving like never before. You look at other economies, they're doing terribly, and we're doing phenomenally. The market is up tremendously today. Not that that's anything, but, you know, because I'll go back in and they'll say, oh, the market just went down. But the market is getting close to the new highs that we created. We have all the records. We have every record, but we're getting close to that point again where we'll create new records. So our country is doing very well economically, and we've done a lot. But one of the things I said I have to do and I want to do is border security, because we have tremendous amounts of drugs flowing into our country, much of it coming from the southern border. When you look and when you listen to politicians, in particular certain Democrats, they say it all comes through the
port of entry. It's wrong. It's wrong. It's just a lie. It's all a lie. They say walls don't work. Walls work 100%. Whether it's El Paso, I really was smiling because the other night I was in El Paso. We had a tremendous crowd. And a tremendous crowd. And I asked the people, many of whom were from El Paso, but they came from all over Texas. And I asked them, I said, let me ask you, as a crowd, when the wall went up, was it better? You were there, some of you. It was not only better, it was like 100% better. You know what they did. But that's only one example. There are so many examples. In El Paso, they have close to 2,000 murders right on the other side of the wall. And they had 23 murders. It's a lot of murders. But it's not close to 2,000 murders, right on the other side of the wall in Mexico. So everyone knows that walls work, and there are better examples than El Paso, frankly. You just take a look almost everywhere. Take a look at Israel. They're building another wall. Their wall is 99.9% effective, they told me. 99.9%. That's what it would be with us, too. With me, I probably will never get it. But if you look at Idlib province in Syria, I stopped the slaughter of perhaps 3 million people. Nobody talk about that. They don't talk about that. Russia and Iran and Syria were going to go in and perhaps destroy 3 million people in order to get 45,000 terrorists. And I heard about it from a woman who had her parents and her brothers living there, and she said, please, please. And I said, no, it can't happen. What are you talking about? No, they're going to get, and I come home and I read a certain paper where the story was there that they were actually forming to go into, to really do big destruction. And I put out a statement that you better not do it. And in all fairness to Russia and Iran and Syria, they didn't attack, or they're doing it surgically at least. Saved a lot of people. We do a lot of good work. This administration does a tremendous job, and we don't get credit for it. But I think the people understand what we do. So Prime Minister Abe gave me, I mean, it's the most beautiful five-page letter. Nobel Prize. He sent it to them. You know why? Because he had rocket ships and he had missiles flying over Japan. And they had alarms going off. You know that. Now all of a sudden they feel good. They feel safe. I did that. And it was a very tough dialogue at the beginning. Fire and fury. Total annihilation. My button is bigger than yours and my button works. Remember that? You don't remember that. And people said, Trump is crazy. And you know what it ended up being? A very good relationship. I like him a lot, and he likes me a lot. Nobody else would have done that. The Obama administration couldn't have done it. Number one, they probably wouldn't have done it. And number two, they didn't have the capability to do it. So I just want to thank everybody. I want to wish our new Attorney General great luck and speed, and enjoy your life. Bill, good luck. A tremendous reputation. I know you'll do a great job. Thank you very much. And thank you, everybody. Thank you very much. Thank you. ਭਗਤ ਸ਼੍ਰੀ ਰਵਿਦਾਸ ਜੀ ਨੂੰ ਲੈ ਕੇ ਵਿਸ਼ਵ ਭਰ ਦੇ ਵਿੱਚ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਜੇਕਰ ਗੱਲ ਨਿਊਯਾਰਕ ਦੀ ਕਰੀਏ ਤਾਂ ਸ਼੍ਰੀ ਰਵਿਦਾਸ ਟੈਂਪਲ ਵਿਖੇਗੀ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਗਿਆ। ਆਓ ਵੇਖਦੇ ਹਾਂ ਸਾਡੇ ਸਹਿਯੋਗੀ ਦੀਪਕ ਧੀਮਾਨ ਦੀ ਇਹ ਰਿਪੋਰਟ। ਜੀ ਹਾਂ ਦੋਸਤੋ, ਜਸ ਕੈਂਪ ਦੀ ਨਜ਼ਰ ਵਿੱਚ ਆਪ ਜੀ ਨੂੰ ਲੈ ਕੇ ਆਏ ਹੈਗੇ ਹਾਂ ਸ਼੍ਰੀ ਗੁਰੂ ਰਵਿਦਾਸ ਟੈਂਪਲ, ਜਿਹੜਾ ਕਿ ਬੁੱਟ ਸਾਈਡ ਬਰੋਡਵੇ ਦੇ ਉੱਤੇ ਨਿਊਯਾਰਕ ਦੇ ਅੰਦਰ, ਜਿਹਨੂੰ ਆਪਾਂ ਜੈਕਸਨ ਹਾਈਟ ਦਾ ਏਰੀਆ ਵੀ ਕਹਿ ਲੈਂਦੇ ਹੈਗੇ, ਉੱਥੇ ਹੈਗਾ ਆ। ਔਰ ਆਪ ਸਭ ਨੂੰ ਜਿਸ ਤਰ੍ਹਾਂ ਹਰ ਪਾਸਿਓਂ ਅੱਜ ਆਵਾਜ਼ ਆ ਰਹੀ ਹੈਗੀ ਆ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ 642ਵਾਂ ਪ੍ਰਕਾਸ਼ ਦਿਹਾੜਾ ਹੈਗਾ ਆ, ਔਰ ਹਰ ਪਾਸੇ ਰੌਸ਼ਨਾਈ ਹੈਗੀ ਆ। ਵਰਲਡ ਦੇ ਕਿਸੇ ਵੀ ਹਿੱਸੇ 'ਚ ਅਸੀਂ ਦੇਖ ਲਈਏ, ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈਗਾ ਆ। ਔਰ ਸੰਗਤਾਂ ਇਕੱਠੀਆਂ ਹੋਈਆਂ ਨੇ। ਅੱਜ ਅਸੀਂ ਜਦੋਂ ਇੱਥੇ ਗੁਰਦੁਆਰਾ ਸਾਹਿਬ ਪਹੁੰਚੇ ਹੈਗੇ ਹਾਂ ਸ਼੍ਰੀ ਗੁਰੂ ਰਵਿਦਾਸ ਟੈਂਪਲ ਦੇ ਵਿੱਚ, ਤਾਂ ਇੱਥੇ ਦੇ ਜਿਹੜੇ ਮੁੱਖ ਸੇਵਾਦਾਰ ਨੇ ਅਸ਼ੋਕ ਮਾਹੀ ਜੀ, ਉਹਨਾਂ ਵੱਲੋਂ ਜਿਹੜੇ ਕਿ ਅਖੰਡ ਪਾਠ ਦੀ ਸੇਵਾ 12 ਤਰੀਕ ਤੋਂ ਆਰੰਭ ਹੋਈ ਹੈਗੀ ਆ ਇਸ ਟੈਂਪਲ ਦੇ ਅੰਦਰ, ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਅੱਜ ਰਾਤ ਨੂੰ, ਅੱਜ ਜਦ ਕਿ 18 ਤਰੀਕ ਹੈਗੀ ਆ, 18 ਔਰ 19 ਦੇ ਦਰਮਿਆਨ
ਮੱਧ ਰਾਤਰੀ ਦੇ ਵਿੱਚ ਜਦੋਂ ਫੁੱਲਾਂ ਦੀ ਵਰਖਾ ਹੋ ਕੇ ਅਤੇ ਗੁਰੂ ਰਵਿਦਾਸ ਮਹਾਰਾਜ ਦਾ ਇਹ ਜਨਮ ਦਿਹਾੜਾ, ਇਹ ਪ੍ਰਕਾਸ਼ ਦਿਹਾੜਾ ਜੋ ਕਿ 642ਵਾਂ ਪ੍ਰਕਾਸ਼ ਦਿਹਾੜਾ ਸੰਗਤਾਂ ਇਕੱਠੀਆਂ ਹੋ ਕੇ ਮਨਾ ਰਹੀਆਂ ਹੈਗੀਆਂ ਆ। ਐਤਵਾਰ ਦਾ ਦਿਨ ਆਉਂਦਾ ਹੈਗਾ ਆ, ਇਸੇ ਗੁਰੂ ਘਰ ਦੇ ਵਿੱਚ ਦੀਵਾਨ ਸਜਣਗੇ ਔਰ ਬਹੁਤ ਹੀ ਉੱਘੇ ਰਾਗੀ ਜਥੇ ਔਰ ਉਸਦੇ ਨਾਲ ਕਥਾ ਵਾਚਕ ਇਸ ਵਿੱਚ ਸ਼ਾਮਿਲ ਹੋਣ ਲਈ ਪਹੁੰਚ ਰਹੇ ਹੈਗੇ ਆ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਜਸ ਪੰਜਾਬੀ ਤੋਂ ਕਿ ਜਿੱਥੇ ਵੀ ਸਾਡੀ ਕਮਿਊਨਿਟੀ ਦੇ ਕੋਈ ਪ੍ਰੋਗਰਾਮ ਹੁੰਦੇ ਹੈਗੇ ਆ, ਅਸੀਂ ਉਹ ਆਪਣੇ ਕੈਮਰੇ ਦੀ ਨਜ਼ਰ ਰਾਹੀਂ ਰਿਕਾਰਡ ਕਰਕੇ ਤੁਹਾਡੇ ਤੱਕ ਪਹੁੰਚਾਈਏ। ਅਤੇ ਆਓ ਤੁਹਾਨੂੰ ਲੈ ਕੇ ਚੱਲਦੇ ਹੈਗੇ ਹਾਂ, ਅੱਜ ਵਿਖਾਉਂਦੇ ਹੈਗੇ ਹਾਂ ਕਿ ਗੁਰੂ ਘਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਸੰਗਤਾਂ ਇਸ ਦਿਹਾੜੇ ਨੂੰ ਮਨਾ 642ਵੇਂ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖਦੇ ਹਾਂ। 11 ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲ ਰਹੀ ਹੈ, ਜਿਸ ਦੇ ਪ੍ਰਤੀ ਅੱਜ ਸ਼੍ਰੀ ਅਸ਼ੋਕ ਕੁਮਾਰ ਮਾਹੀ ਜੀ ਹੁਣਾਂ ਪਾਸੋਂ ਰੱਖੇ ਗਏ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਰਹੇ। ਉਸ ਦੇ ਵਿੱਚ ਜੋ ਵੀ ਸੰਗਤ ਨੇ ਅੱਜ ਗੁਰੂ ਘਰ ਪਹੁੰਚ ਕੇ ਗੁਰੂ ਮਹਾਰਾਜ ਸਾਹਿਬਾਂ ਦੀ ਹਾਜ਼ਰੀ ਭਰੀ, ਉਸ ਦੇ ਪ੍ਰਤੀ ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਹਿੱਸਾ ਪਾਓ, ਗੁਰੂ ਘਰ ਪਹੁੰਚ ਕੇ ਗੁਰੂ ਮਹਾਰਾਜ ਦੀ ਬਾਣੀ ਨੂੰ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਤ ਨੂੰ 8 ਵਜੇ ਤੋਂ ਲੈ ਕੇ 12 ਵਜੇ ਤੱਕ ਕੀਰਤਨ ਦਰਬਾਰ ਹੋ ਰਿਹਾ ਹੈ। 12 ਵਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗ੍ਰੰਥ ਵਿੱਚ ਫੁੱਲਾਂ ਦੀ ਵਰਖਾ ਕੀਤੀ ਜਾਵੇਗੀ। ਆਪ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗੁਰਦੁਆਰਾ ਪਹੁੰਚ ਕੇ ਇਸ ਵਿੱਚ ਸ਼ਾਮਿਲ ਹੋਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਉਹਦੇ ਦੂਜੇ ਪਾਸੇ ਸਿੰਘ ਸਭਾ ਗੁਰਦੁਆਰਾ ਵਿਖੇ ਵਿਰਜੀਨੀਆ ਫੇਅਰਬੈਕਸ ਵਿਖੇ ਗੁਰੂ ਹਰਿਰਾਇ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਆਓ ਵੇਖਦੇ ਹਾਂ ਸਾਡੇ ਸਹਿਯੋਗੀ ਸਰਮੁਖ ਸਿੰਘ ਮਣਕੂ ਦੀ ਇਹ ਰਿਪੋਰਟ। ਪੰਛੀ ਹੋਰ ਸਾਰੇ ਜਾਨਵਰਾਂ ਦੀ ਆਪ ਸ਼ਿਕਾਰ ਨੂੰ ਜਾਂਦੇ ਸਨ, ਲੇਕਿਨ ਹਦਾਇਤ ਸੀ ਸਾਰਿਆਂ ਨੂੰ ਵੀ ਕੋਈ ਜਾਨਵਰ ਮਾਰਨਾ ਨਹੀਂ, ਪਕੜ ਕੇ ਲਿਆਉਣਾ। ਅਤੇ ਉੱਥੇ ਰੱਖ ਬਣਾਈ ਹੋਈ ਬੜਾ ਦੂਰ ਤੱਕ ਕੀਰਤਪੁਰ ਦੇ ਵਿੱਚ ਉਹਨਾਂ ਸਾਰਿਆਂ ਨੂੰ, ਉਹ ਪੰਛੀ ਉਹ ਪਸ਼ੂ ਜਿਹੜੇ ਉਹ ਗੁਰੂ ਹਰਿਰਾਇ ਸਾਹਿਬ ਦੇ ਵਿੱਚ ਵੱਜਦੇ ਤੁਰੇ ਫਿਰਦੇ ਹੁੰਦੇ ਸਨ, ਨਹੀਂ ਡਰਦੇ ਸਨ। ਉਹਨਾਂ ਨੂੰ ਪਤਾ ਸੀ ਸਾਡਾ ਮਾਲਕ ਹੈ, ਸਾਡੀ ਇੰਨੀ ਸਾਂਭ ਸੰਭਾਲ ਕਰਦਾ ਸਤਿਗੁਰੂ, ਐਸੇ ਸਤਿਗੁਰੂ ਗੁਰੂ ਹਰਿਰਾਇ ਸਾਹਿਬ। ਅਤੇ ਜਦੋਂ ਇੱਕ ਦਿਨ ਉਹ ਬਾਗ ਦੇ ਵਿੱਚ ਦੀ ਪਿੱਛੇ ਪਿੱਛੇ ਤੁਰੇ ਜਾਂਦੇ ਸਨ ਅਤੇ ਚੋਲਾ ਲੰਬਾ ਵੱਡਾ ਪਾਇਆ ਹੋਇਆ ਸੀ ਅਤੇ ਸੁਭਾਵਕ ਜਿੱਥੋਂ ਦੀ ਲੰਘਣ ਲੱਗੇ ਫੁੱਲ ਡਿੱਗ ਗਿਆ, ਟੁੱਟ ਕੇ ਡਿੱਗ ਪਿਆ ਅਤੇ ਸਤਿਗੁਰੂ ਹਰਿਗੋਬਿੰਦ ਸਾਹਿਬ ਪਹਿਲਾਂ ਲੰਘੇ ਸਨ ਅਤੇ ਫੁੱਲ ਲੱਗਿਆ ਹੋਇਆ ਸੀ। ਸਤਿਗੁਰੂ ਜਿਹੜਾ ਫੁੱਲਾਂ ਨੂੰ ਤੋੜਨਾ ਹੈ ਨਾ, ਦੇਖੋ ਪਾਤੀ ਬ੍ਰਹਮ ਪਾਤੀ ਮਿਸ਼ਨ ਦਾਰੀ ਫੂਲ ਸ਼ੰਕਰ ਦਿਓ, ਇਹ ਤਾਂ ਭਗਤ ਜੀ ਨੇ ਉਹ ਮੁਹਾਵਰਾ ਵਰਤਿਆ ਵੀ ਜਿਹਨਾਂ ਨੂੰ ਤੁਸੀਂ ਰੱਬ ਮੰਨੀ ਜਾਂਦੇ ਹੋ ਇਹਨਾਂ ਦੇ ਵਿੱਚ ਹੀ ਹੈ। ਜਦੋਂ ਹੱਕ ਸੱਚ ਦੇ ਲਈ ਖੜਨਾ ਹੈ ਤਾਂ ਇਹ ਨਹੀਂ ਪੁੱਛਣਾ ਕਿ ਧੱਕਾ ਜਿਹਦੇ ਨਾਲ ਹੋ ਰਿਹਾ ਉਹਦਾ ਧਰਮ ਕੀ ਹੈ, ਜਿਹਦੇ ਨਾਲ ਧੱਕਾ ਹੋ ਰਿਹਾ ਉਹਦੀ ਜਾਤ ਕੀ ਹੈ, ਜਿਹਦੇ ਨਾਲ ਧੱਕਾ ਹੋ ਰਿਹਾ ਉਹਦਾ ਸੋਸ਼ਲ ਸਟੈਟਸ ਕੀ ਹੈ। ਧੱਕਾ ਕਿਸੇ ਦੇ ਨਾਲ ਵੀ ਹੋ ਰਿਹਾ ਉਹਦੇ ਅਗੇਂਸਟ ਜਿਹੜੀ ਆਵਾਜ਼ ਉਠਾਉਣੀ ਹੈ ਉਹ ਸਿੱਖ ਦਾ ਫਰਜ਼ ਬਣਦਾ ਹੈ। ਕਿਉਂਕਿ ਪੰਜਾਬ ਦੀ ਧਰਤੀ 'ਤੇ ਪਿਛਲੇ ਹਫ਼ਤੇ ਦੇ ਦੌਰਾਨ 3 ਸਿੰਘਾਂ ਨੂੰ ਉਮਰ ਕੈਦ ਕੀਤੀ ਗਈ ਹੈ ਭਾਰਤੀ ਸੰਵਿਧਾਨ ਦੇ ਹੇਠ। ਅਸੀਂ ਕੋਈ ਇਹ ਨਹੀਂ ਉਹਨਾਂ ਨੂੰ ਕਹਿ ਰਹੇ ਕਿ ਅਮੈਰੀਕਨ ਕੌਂਸਟੀਟਿਊਸ਼ਨ ਦੇ ਅਕੋਰਡਿੰਗ ਉਹਨਾਂ ਦੇ ਰਾਈਟਸ ਦੀ ਵਾਇਓਲੇਸ਼ਨ ਹੋਈ ਹੈ, ਭਾਰਤੀ ਸੰਵਿਧਾਨ ਦੇ ਅਕੋਰਡਿੰਗ ਵੀ ਇਹ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕਿਸੇ ਨੂੰ ਲਿਟਰੇਚਰ ਰੱਖਣ ਦੇ ਲਈ ਜਾਂ ਕਲੈਕਸ਼ਨ ਆਫ ਡਾਕੂਮੈਂਟਸ ਦੇ ਲਈ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੋਵੇ। ਉੱਤਰਾਖੰਡ ਜੋ ਸਟੇਟ ਹੈ ਇੰਡੀਆ ਦੀ, ਉੱਥੇ ਕਿਸੇ ਨੇ ਕੋਈ ਲਾਈਕ ਕੀਤੀ ਪੋਸਟ ਫੇਸਬੁੱਕ 'ਤੇ, ਉਹਨੂੰ ਉਹਦੇ ਅਧੀਨ ਸਜ਼ਾ ਦਿੱਤੀ ਗਈ, ਜੇਲ੍ਹ ਹੋ ਗਈ ਸਿਰਫ ਕਿ ਉਹਨੇ ਫੇਸਬੁੱਕ 'ਤੇ ਕੋਈ ਪੋਮ ਨੂੰ ਲਾਈਕ ਕੀਤਾ। ਇੱਕ ਸਰਦਾਰ ਜੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਫੇਮਸ ਹੋ ਰਹੇ ਹਨ, ਅਸੀਂ ਉਹਨਾਂ ਨੂੰ ਵਟਸਐਪ ਦੇ ਉੱਤੇ, ਉਹਨਾਂ ਨੂੰ ਫੇਸਬੁੱਕ ਦੇ ਉੱਤੇ ਵੇਖਦੇ ਹਾਂ। ਜੀ ਹਾਂ, ਮੈਂ ਗੱਲ ਕਰ ਰਿਹਾ ਤਿਰਲੋਕ ਸਿੰਘ ਝੱਗ ਦੀ, ਜੋ ਕਿ ਵੱਖ ਵੱਖ ਵੀਡੀਓਜ਼ ਬਣਾ ਕੇ ਇੱਕ ਅਜਿਹੀ ਮੁਸਕਾਨ ਸਾਡੇ ਚਿਹਰਿਆਂ ਦੇ ਉੱਤੇ ਲੈ ਆਉਂਦੇ ਹਨ। ਉਹ ਅੱਜ ਕੱਲ੍ਹ ਪਹੁੰਚੇ ਹੋਏ ਹਨ ਮੈਰੀਲੈਂਡ ਵਰਜੀਨੀਆ, ਜਿੱਥੇ ਉਹਨਾਂ ਨੇ ਪਹੁੰਚ ਕੇ ਠਾਕੇ ਲਗਵਾਏ। ਠਾਕੇ ਲਗਵਾਏ, ਆਓ ਵੇਖਦੇ ਹਾਂ ਸਾਡੇ ਸਹਿਯੋਗੀ ਸਰਮੁਖ ਸਿੰਘ ਮਣਕੂ ਦੀ ਇਹ ਰਿਪੋਰਟ। ਇੱਕ ਲੇਡੀਜ਼ ਦੀ ਬੱਸ ਜਾ ਰਹੀ ਸੀ ਅਤੇ ਉਹ ਬੱਸ ਦਾ ਐਕਸੀਡੈਂਟ ਹੋ ਗਿਆ, ਲੇਡੀਜ਼ ਦੀ ਪਾਰਟੀ ਜਾ ਰਹੀ ਸੀ ਅਤੇ ਸਾਰੇ ਬੰਦੇ ਪਰੇਸ਼ਾਨ ਅਤੇ ਇੱਕ ਅੱਧਾ ਦਿਨ ਰੋ ਰੋ ਕੇ ਚੁੱਪ ਕਰ ਗਏ। ਉਹਨਾਂ ਦੀ ਆਵਾਜ਼ ਸੁਣਾ ਵੀ ਸੀਗੀ, ਇੱਕ ਬੰਦਾ ਰੋਈ ਜਾ ਤਾਂ ਹੋ ਗਿਆ, ਰੋਈ ਜਾ ਉਹਨੂੰ ਪਿੱਛੇ ਤੋਂ ਇੰਨਾ ਪਿਆਰ ਕਰਦਾ ਸੀ, ਮੇਰੀ ਆਵਾਜ਼ ਗਈ ਨਹੀਂ ਯਾਰ।
ਪਿੱਛੇ ਡਿਨਰ ਚੱਲ ਰਿਹਾ ਤਿਆਰ ਹੈ ਜੀ ਅਤੇ ਸਾਡੇ ਇੱਕ ਦੋਸਤ ਹੈਗੇ ਨੇ ਅਤੇ ਉਹਨਾਂ ਨੂੰ ਜੋ ਛੋਟੇ ਨੇ ਨਾ ਅਤੇ ਸਾਡੇ ਵਿੱਚ ਸਾਂਗਾ ਸਾਹਿਬ ਮੌਜੂਦ ਨੇ ਜਿਹੜੇ ਰੌਣਕਾਂ ਲਗਾਉਂਦੇ ਨੇ ਹਜੂਮੇ ਗਮ ਮੇਰੀ ਫਿਤਰਤ ਬਦਲ ਨਹੀਂ ਸਕਤਾ ਮੈਂ ਕਿਆ ਕਰੂੰ ਮੁਝੇ ਆਦਤ ਹੈ ਮੁਸਕਰਾਉਣੇ ਦੀ ਇਹਦੇ ਵਿੱਚ ਦੋ ਲਫ਼ਜ਼ ਆਏ ਨੇ ਫਿਤਰਤ ਔਰ ਆਦਤ ਸਾਨੂੰ ਹਮੇਸ਼ਾ ਮੁਸਕਰਾਉਣ ਦੀ ਖੁਸ਼ ਰਹਿਣ ਦੀ ਆਦਤ ਫਿਤਰਤ ਬਣਾਉਣੀ ਚਾਹੀਦੀ ਹੈ ਅੱਜ ਮੈਂ ਤੁਹਾਡੇ ਨਾਲ ਸਾਂਗਾ ਸਾਹਿਬ ਨੂੰ ਇੰਟਰੋਡਿਊਸ ਕਰ ਰਿਹਾ ਤੁਹਾਡੀ ਰੌਣਕਾਂ ਲਗਾਉਂਦੇ ਮੇਰੀ ਥੋੜ੍ਹੀ ਨਾ ਪੰਜਾਬੀ ਗੂੜੀ ਆ ਸੋ ਸ਼ਾਇਦ ਨਾਲ ਲੋਕਾਂ ਨੂੰ ਸਮਝ ਆਵੇ ਸੋ ਮੈਂ ਪਹਿਲਾਂ ਹੀ ਮਾਫ਼ੀ ਮੰਗਦਾ ਜੇ ਕੋਈ ਗੱਲ ਨਹੀਂ ਸਮਝ ਆਉਂਦੀ ਸੋ ਗੱਲ ਇਹ ਇਹਨਾਂ ਨੇ ਜਿਵੇਂ ਗੱਲ ਕਰ ਲਈ ਕਿ ਮਤਲਬ ਕਿ ਵੀ ਇੱਕ ਮੰਗਤਾ ਸੀ ਆਪਣੇ ਹਿੰਦੁਸਤਾਨ ਦੇ ਅੰਦਰ ਉਹ ਲਕਸ਼ਮੀ ਮੰਦਰ ਦੇ ਮੂਹਰੇ ਬੈਠਾ ਅਤੇ ਉਹ ਆਪਣੇ ਦੋਸਤ ਨੂੰ ਕਹਿੰਦਾ ਯਾਰ ਲਕਸ਼ਮੀ ਮੰਦਰ ਆ ਇੱਥੇ ਮਤਲਬ ਕਿ ਵੀ ਕਾਫ਼ੀ ਮੇਰੀ ਬਣਾਵਟ ਹੋਣੀ ਚਾਹੀਦੀ ਆ ਲੋਕ ਜਦੋਂ ਪੈਸੇ ਦਿੰਦੇ ਆ ਉੱਥੇ ਆਪਣਾ ਮੱਥਾ ਟੇਕ ਕੇ ਆਉਂਦੇ ਬਾਹਰ ਆਉਂਦੇ ਆ ਅਤੇ ਮੈਨੂੰ ਵੀ ਥੋੜ੍ਹਾ ਜਿਹਾ ਮਤਲਬ ਬਿਕੋਜ਼ ਲਕਸ਼ਮੀ ਦਾ ਹੁੰਦਾ ਨਾ ਮਤਲਬ ਲੋਕ ਜ਼ਿਆਦਾ ਪੈਸੇ ਦੇਣਗੇ ਕੋਈ ਗੱਲਬਾਤ ਬਣ ਨਹੀਂ ਰਹੀ ਕਹਿੰਦਾ ਕਹਿੰਦਾ ਕੋਈ ਜਵਾਨੀ ਦੇ ਜਾਂਦਾ ਕੋਈ ਦਵਾਨੀ ਦੇ ਜਾਂਦਾ ਸੋ ਮਾੜੀ ਹਾਲਤ ਹੀ ਆ ਉਹਨਾਂ ਨੂੰ ਕੋਈ ਰਾਜਵੰਤ ਵਰਗਾ ਬੰਦਾ ਮਿਲ ਗਿਆ ਉਹ ਕਹਿੰਦਾ ਤੂੰ ਗਲਤ ਪਾਸੇ ਤੁਰਿਆ ਦਿੰਦਾ ਰੱਬ ਨਹੀਂ ਤੁਰਿਆ ਰੱਬ ਕਹਿੰਦਾ ਗੁਰਦੁਆਰਿਆਂ 'ਚ ਹੁੰਦਾ ਉਹ ਕਹਿੰਦਾ ਅੱਛਾ ਹਾਂ ਕਹਿੰਦਾ ਤੂੰ ਗੁਰਦੁਆਰੇ ਜਾ ਗੁਰਦੁਆਰੇ ਦੇ ਮੂਹਰੇ ਬਹਿ ਉੱਥੇ ਤੇਰੀ ਚੰਗੀ ਮੁਕਤ ਉਹ ਕਹਿੰਦਾ ਚਲੋ ਮੰਨ ਲੈਂਦੇ ਉਹ ਜੀ ਉਹਨੇ ਗੁਰਦੁਆਰਾ ਦੇਖਿਆ ਸਿੰਘ ਸਭਾ ਦਾ ਜਾ ਕੇ ਉੱਥੇ ਖੜ ਗਿਆ ਮੂਹਰੇ ਉਹ ਗੁਰਦੁਆਰੇ ਦੇ ਅੰਦਰ ਲੋਕ ਜਾਣ ਪਹਿਲਾਂ ਤਾਂ ਬਾਬਾ ਜੀ ਨੂੰ ਮੱਥਾ ਟੇਕਣ ਜਿਹੜੇ ਚਾਰ ਪੈਸੇ ਬਚੇ ਉਹ ਕੀਰਤੀ ਉਹਨਾਂ ਨੂੰ ਕੀਰਤਨੀਆਂ ਨੂੰ ਦੇ ਦੇਣ ਮਾਫਾ ਬਾਹਰ ਆ ਕੇ ਮੰਗਦੇ ਹੋ ਫਿਰ ਉਹੀ ਗੁਆਨੀ ਚੁਆਨੀ ਉਹਦੀ ਉੱਥੇ ਵੀ ਨਾ ਗੱਲ ਬਣੀ ਮੈਨੂੰ ਪਿੱਛੋਂ ਉਂਗਲੀਆਂ ਮਾਰ ਰਹੇ ਨੇ ਬੜੀ ਦੇਰ ਤੇ ਤੂੰ ਜਾ ਤੂੰ ਜਾ ਤੇ ਐਵੇਂ ਦੋ ਤਿੰਨ ਚੁਟਕਲੇ ਯਾਦ ਆਏ ਨੇ ਜੋ ਇੱਕ ਵਾਰੀ ਇੱਕ ਸ਼ਰਾਬੀ ਰਾਤੀ 1 ਵਜੇ ਡਿੱਗਦਾ ਫਿਰਦਾ ਜਾ ਰਿਹਾ ਸੀਗਾ ਤੇ ਪੁਲਿਸ ਨੇ ਫੜ ਲਿਆ ਉਹਨੂੰ ਤੇ ਕਹਿੰਦਾ ਕਿੱਥੇ ਜਾ ਰਿਹਾ ਤੂੰ ਰਾਤੀ 1 ਵਜੇ ਕਹਿੰਦਾ ਮੈਂ ਨਾ ਸ਼ਰਾਬ ਦੇ ਉੱਤੇ ਬੜਾ ਨਾ ਪੀਣ ਦੇ ਉੱਤੇ ਨਾ ਲੈਕਚਰ ਸੁਣਨ ਜਾ ਕਹਿੰਦਾ 1 ਵਜੇ ਤੈਨੂੰ ਕੌਣ ਲੈਕਚਰ ਦੇਗਾ ਕਹਿੰਦਾ ਤੂੰ ਵੀ ਆ ਜਾ ਤੇਰੀ ਮੋਟੀ ਦੇਗੀ ਮੈਂ ਤੋ ਜਿਹੜੇ ਮੁਸਲਮਾਨ ਸੀ ਕਹਿੰਦੇ ਨੇ ਅਸੀਂ ਇੱਕ ਰੁਮਾਲ ਵਿਛਾਉਂਦੇ ਹਾਂ ਜਿੰਨਾ ਚੜਾਵਾ ਚੜ੍ਹਦਾ ਹੈ ਅਸੀਂ ਸੁੱਟ ਦਿੰਦੇ ਹਾਂ ਜਿਹੜਾ ਰੁਮਾਲ ਦੇ ਵਿੱਚ ਆ ਜਾਂਦਾ ਹੈਗਾ ਉਹ ਸਾਡਾ ਹੋ ਜਾਂਦਾ ਬਾਹਰਲਾ ਅਸੀਂ ਚੜਾ ਦਿੰਦੇ ਹਾਂ ਅਤੇ ਹਿੰਦੂ ਕਹਿੰਦੇ ਸਾਡਾ ਵੀ ਕੁਛ ਇਸ ਤਰ੍ਹਾਂ ਹੀ ਹੈਗਾ ਅਸੀਂ ਥਾਲੀ ਰੱਖ ਦਿੰਦੇ ਹਾਂ ਅਤੇ ਜਿੰਨਾ ਚੜਾਵਾ ਥਾਲੀ 'ਚ ਆ ਜਾਂਦਾ ਉਹ ਸਾਡਾ ਹੋ ਜਾਂਦਾ ਬਾਹਰਲਾ ਅਸੀਂ ਦੇ ਦਿੰਦੇ ਹਾਂ ਉੱਥੇ ਮੰਦਰ 'ਚ ਚੜਾ ਦਿੰਦੇ ਹਾਂ ਅਤੇ ਸਰਕਾਰ ਕੀ ਕਹਿੰਦੇ ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ ਅਸੀਂ ਸਾਡਾ ਨਾ ਵਾਹਿਗੁਰੂ ਨਾਲ ਸਿੱਧਾ ਕਨੈਕਸ਼ਨ ਅਸੀਂ ਸਾਰੇ ਦਾ ਸਾਰਾ ਉੱਤੇ ਸੁੱਟਨੇ ਹਾਂ ਜਿਹੜਾ ਉੱਤੇ ਗਿਆ ਵਾਹਿਗੁਰੂ ਦਾ ਜਿਹੜਾ ਥੱਲੇ ਆਇਆ ਥੈਂਕ ਯੂ ਜੀ ਮੈਂ ਆਪਣਾ ਪ੍ਰੋਗਰਾਮ ਸ਼ੁਰੂ ਕਰਦਾ ਆਓ ਹੱਸੀਏ ਇਹ ਹੁਣੇ ਹੁਣੇ ਨਾ ਮੰਗਤੇ ਦੀ ਗੱਲ ਕਰ ਰਹੇ ਸੀ ਇੱਕ ਮੰਗਤਾ ਗਿਆ ਉਹਨੇ ਦਰਵਾਜ਼ਾ ਖੜਕਾਇਆ ਤੇ ਕਹਿਣ ਲੱਗਾ ਭੈਣ ਜੀ ਭੁੱਖਾ ਵਾਂ ਰੋਟੀ ਦੇ ਦਿਓ ਭੈਣ ਜੀ ਭੁੱਖਾ ਵਾਂ ਰੋਟੀ ਦੇ ਦਿਓ ਅੰਦਰੋਂ ਆਵਾਜ਼ ਆਈ ਤੇਰੀ ਭੈਣ ਪੇਕੇ ਗਈ ਆ ਤੇਰਾ ਜੀਜਾ ਵੀ ਭੁੱਖਾ ਰਿਹਾ ਉਹਦੀ ਪੇਕੇ ਦੀ ਗੱਲ ਆਈ ਹੈ ਤੇ ਫਿਰ ਪੇਕੇ ਦੇ ਚੁਟਕਲੇ ਨਾ ਆਉਣੇ ਕਿਵੇਂ ਹੋ ਸਕਦਾ ਵੈਸੇ ਨਾ ਆਮ ਚੁਟਕਲੇ ਹੁੰਦੇ ਨੇ ਵੀ ਪਤਨੀਆਂ ਪੇਕੇ ਗਈਆਂ ਤੇ ਬੰਦੇ ਮਾਰ ਭੰਗੜੇ ਪਾਉਂਦੇ ਨੇ ਦੋਸਤਾਂ ਨੂੰ ਬੁਲਾਉਂਦੇ ਨੇ ਇਹ ਸਾਰਾ ਕੁਝ ਸਿਰਫ ਤਰਲੋਕ ਚੁੱਗ ਦੇ ਚੁਟਕਲਿਆਂ ਵਿੱਚ ਹੈ ਜਦੋਂ ਪਤਨੀਆਂ ਚਲੀਆਂ ਜਾਂਦੀਆਂ ਨੇ ਘਰ ਭੂਤ ਬੰਗਲਾ ਬਣ ਜਾਂਦਾ ਰਸੋਈ ਜਿਹੜੀ ਹੁੰਦੀ ਹੈ ਕਬਾੜੀਏ ਦੀ ਦੁਕਾਨ ਬਣੀ ਹੁੰਦੀ ਪਤਨੀਆਂ ਨੂੰ ਤਾਂ ਇੰਨਾ ਫਿਕਰ ਹੁੰਦਾ ਪੇਕੇ ਤੋਂ ਫੋਨ ਕਰਦੀਆਂ ਨੇ ਕਹਿੰਦੀਆਂ ਨੇ ਬੱਚਿਆਂ ਦੇ ਅੰਡਰਵੀਅਰ ਖੱਬੇ ਪਾਸੇ ਜੇ ਵੱਡਿਆਂ ਦੇ ਸੱਜੇ ਪਾਸੇ ਜੇ ਫਿਰ ਨਾ ਕਹਿਣਾ ਦਫ਼ਤਰ ਜਾ ਕੇ ਘੁੱਟਣ ਮਹਿਸੂਸ ਕਰ ਪਤਨੀ ਪੇਕੇ ਚਲੀ ਗਈ ਪਤਨੀ ਪੇਕੇ ਚਲੀ ਗਈ ਤੇ ਉੱਥੋਂ ਫੋਨ ਕਰਦੀ ਹੈ ਸੈੱਲ ਫੋਨ ਤੇ ਆਪਣੇ ਪਤੀ ਨੂੰ ਕੀ ਹਾਲ ਹੈ ਤੁਹਾਡਾ ਠੀਕ ਹੋ ਸਾਰਾ ਕੁਛ ਠੀਕ ਠਾਕ ਹੈ
ਕਹਿੰਦਾ ਬਿਲਕੁਲ ਠੀਕ ਹੈ, ਕੰਮ ਚੱਲੀ ਜਾ ਰਹੇ ਨੇ, ਪਤਾ ਨੀ ਸ਼ੱਕ ਪਿਆ ਕਿੱਥੇ ਹੈਗੇ ਹੋ, ਕਹਿੰਦਾ ਮੈਂ ਰਸੋਈ ਵਿੱਚ ਹੈਗਾ, ਪਤਾ ਨੀ ਇਹਨੂੰ ਸ਼ੱਕ ਪਿਆ ਵੀ ਇਹ ਰਸੋਈ ਚ ਹੈਗੇ ਨੇ, ਕਹਿੰਦੇ ਕੋਈ ਨਿਸ਼ਾਨੀ ਦੱਸ, ਉਹਨੇ ਜੀ ਕੜਾਹੀ ਵਿੱਚ ਕੜਛੀ ਮਾਰ ਦੱਸ ਦਿੱਤੀ, ਪਤਨੀ ਖੁਸ਼ ਹੋ ਗਈ, ਗੱਲ ਖਤਮ ਹੋ ਗਈ। ਥੋੜੀ ਦੇਰ ਬਾਅਦ ਹੀ ਪਤਨੀ ਨੂੰ ਫੋਨ ਆਇਆ, ਖਿਆਲ ਆਇਆ ਕਿ ਬੱਚਿਆਂ ਨਾਲ ਤਾਂ ਗੱਲ ਨਹੀਂ ਕੀਤੀ, ਫਿਰ ਉਹਨੇ ਘਰ ਫੋਨ ਕੀਤਾ, ਜਦੋਂ ਘਰ ਫੋਨ ਕੀਤਾ ਤੇ ਬੱਚਿਆਂ ਨੇ ਚੁੱਕਿਆ ਤੇ ਬੱਚਿਆਂ ਨੂੰ ਕਹਿੰਦੇ ਕੀ ਹਾਲ ਹੈ, ਪੜ੍ਹਾਈ ਠੀਕ ਹੋ ਰਹੀ ਹੈ, ਸਿਆਣੇ ਬੱਚੇ ਬਣੇ ਹੋਏ ਉਹਨਾਂ ਤੰਗ ਤਾਂ ਨਹੀਂ ਕਰਦੇ, ਡੈਡੀ ਨੂੰ ਗੱਲਬਾਤ ਹੋਈ, ਕਹਿੰਦੇ ਚਲੋ ਡੈਡੀ ਨੂੰ ਫੋਨ ਦਿਓ, ਡੈਡੀ ਡੈਡੀ ਤਾਂ ਘਰ ਹੀ ਨਹੀਂ ਹੈਗੇ, ਲੈ ਮੇਰੀ ਹੁਣੇ ਗੱਲ ਹੋਈ ਹੈ, ਉਹਨਾਂ ਨੇ ਤਾਂ ਮੈਂ ਕੜਾਹੀ ਵਿੱਚ ਕੜਛੀ ਮਾਰ ਕੇ ਮੈਨੂੰ ਦਿਖਾਈ ਹੈ, ਰਸੋਈ ਚ ਹੈਗੇ ਨੇ, ਜਾਓ ਦੇਖੋ। ਮੰਮੀ ਜਦੋਂ ਦੇ ਤੁਸੀਂ ਗਏ ਹੋ, ਮੰਮੀ ਨੇ ਕੜਾਹੀ ਤੇ ਕੜਛੀ ਕਾਰ ਵਿੱਚ ਰੱਖੀ ਹੋਈ ਹੈ, ਤਾਲੀਆਂ ਜੋਰ ਦੀ ਵੱਜਦੀਆਂ ਚਾਹੀਦੀਆਂ, ਤਾਲੀਆਂ ਇੰਜ ਵੱਜੀਆਂ ਨੇ ਜਿਵੇਂ ਕੜਾਹੀ ਕੜਛੀ ਵੱਜ ਗਈ। ਪਤਨੀ ਪੇਕੇ ਚਲੀ ਗਈ, ਪਤੀ ਨੇ ਚਾਹ ਬਣਾਉਣੀ ਸੀ, ਪ੍ਰੈਸ਼ਰ ਕੁੱਕਰ ਚਾਹ ਰੱਖ ਦਿੱਤੀ, ਚਾਹ ਬਣਾਉਣੀ ਪ੍ਰੈਸ਼ਰ ਕੁੱਕਰ ਤੇ ਫੋਟੋ ਲੈ ਕੇ ਤੇ ਆਪਣੇ ਸਾਰੇ ਦੋਸਤਾਂ ਨੂੰ ਭੇਜਦਾ, ਯਾਰ ਮੈਂ ਚਾਹ ਬਣਾ ਰਿਹਾ, ਦੱਸੋ ਜ਼ਰਾ ਪ੍ਰੈਸ਼ਰ ਕੁੱਕਰ ਸੀਟੀਆਂ ਕਿੰਨੀਆਂ ਮਗਰ। ਪਹਿਲੇ ਦਾ ਫੋਨ ਆਇਆ, ਉਹ ਬੇਵਕੂਫ ਪ੍ਰੈਸ਼ਰ ਕੁੱਕਰ ਤਾਂ ਪਹਿਲਾਂ ਹੀ ਸੀਟੀ ਲੱਗੀ ਹੋਈ ਹੈ, ਦੂਜਾ ਕਹਿੰਦਾ ਪ੍ਰੈਸ਼ਰ ਕੁੱਕਰ ਵਿੱਚ 2 ਘੰਟੇ ਚਾਹ ਦੀ ਪੱਤੀ ਗਾਲਣ ਦੇ, ਫਿਰ 3-4 ਸੀਟੀਆਂ ਬਣਾ ਦੇ, ਤੀਜਾ ਕਹਿੰਦਾ ਬੇਵਕੂਫ ਵਿੰਡੋ ਖੋਲ, ਸੀਟੀ ਮਾਰ, ਗੁਆਂਢਣ ਆ ਕੇ ਚਾਹ ਬਣਾ ਦੇ। ਪਤੀ ਆਪਣੀ ਪਤਨੀ ਨੂੰ ਕਹਿ ਬੈਠਾ, ਮੂਰਖਾਂ ਦੇ ਸਿੰਘ ਨਹੀਂ ਹੁੰਦੇ, ਮੂਰਖਾਂ ਦੇ ਸਿੰਘ ਨਹੀਂ ਹੁੰਦੇ। ਪਤਨੀ ਕਹਿੰਦੀ ਜੇ ਸਿੰਘ ਹੁੰਦੇ ਤਾਂ ਤੁਸੀਂ 12 ਸਿੰਘਾਂ ਹੋਣਾ ਸੀ। ਪਤਨੀ ਆਪਣੀ ਸਹੇਲੀ ਨੂੰ ਕਹਿੰਦੀ ਹੈ, ਮੈਂ ਤਾਂ ਆਪਣੇ ਪਤੀ ਨੂੰ ਇੰਜ ਕਾਬੂ ਕਰਕੇ ਰੱਖਿਆ ਹੋਇਆ, ਮੇਰੇ ਸਾਹਮਣੇ ਖੰਘ ਨਹੀਂ ਸਕਦਾ, ਮੈਂ ਉਹਨੂੰ ਖੰਘਣ ਨਹੀਂ ਦਿੰਦੀ। ਉਹ ਵਿਚਾਰੇ ਨੂੰ ਖੰਘ ਲੱਗ ਗਈ। ਇੱਕ ਦਿਨ ਸਹੇਲੀ ਪੁੱਛਦੀ ਹੈ, ਹੁਣ ਤਾਂ ਖੰਘਦਾ ਹੈ ਨਾ, ਕਹਿੰਦੀ ਕਿਵੇਂ ਖੰਘਦਾ, ਮੈਂ ਖੰਘ ਦੇ ਨਾਲ ਉਹਨੂੰ ਜਲਾਬ ਦੀ ਦਵਾਈ ਦੇ ਦਿੱਤੀ ਹੈ, 100 ਵਾਰੀ ਸੋਚੇਗਾ ਖੰਘਣ ਤੋਂ। ਮਰਦਾਂ ਦੀ ਮੀਟਿੰਗ ਹੋ ਰਹੀ ਸੀ, ਸਿਰਫ ਮਰਦਾਂ ਦੀ, ਸ਼ੈਤਾਨ ਆ ਗਿਆ, ਸਾਰੇ ਮਰਦ ਦੌੜ ਗਏ, ਇੱਕ ਨਹੀਂ ਗਿਆ। ਸ਼ੈਤਾਨ ਕਹਿੰਦਾ ਤੂੰ ਮੇਰੇ ਤੋਂ ਡਰਦਾ ਨਹੀਂ, ਕਹਿੰਦਾ ਮੈਂ 20 ਸਾਲ ਤੋਂ ਤੇਰੀ ਭੈਣ ਨਾਲ ਰਹਿ ਰਿਹਾ। ਇਹ ਜੀ ਹੋਇਆ ਇਸ ਤਰ੍ਹਾਂ, ਰਿਸ਼ਤੇਦਾਰ ਆ ਗਏ ਪਤੀ ਦੇ, ਪਤੀ ਦੇ ਰਿਸ਼ਤੇਦਾਰ ਆ ਗਏ, ਵਾਕਈ ਮਾੜਾ ਕੰਮ ਹੋਇਆ, ਪਤੀ ਦੇ ਰਿਸ਼ਤੇਦਾਰ ਆ ਗਏ, ਪਤਨੀ ਨੂੰ ਕਹਿੰਦਾ ਕੁਝ ਬਣਾ ਲੈ, ਪਤਨੀ ਨੇ ਮੂੰਹ ਬਣਾ ਲਿਆ, ਪਤਨੀ ਦੇ ਰਿਸ਼ਤੇਦਾਰ ਆ ਗਏ, ਪਤਨੀ ਕਹਿੰਦੀ ਮੇਰੇ ਰਿਸ਼ਤੇਦਾਰ ਆਏ ਨੇ ਬਾਹਰੋਂ ਕੁਝ ਲੈ ਆਓ, ਤੇ ਪਤੀ ਟੈਕਸੀ ਲੈ ਕੇ ਆ ਗਿਆ। ਸੜਕ ਤੇ ਔਰਤ ਦੇ ਮਗਰ ਮੱਝ ਦੌੜੀ ਜਾ ਰਹੀ ਸੀ, ਤੇ ਕਿਸੇ ਨੇ ਉਹਦੇ ਪਤੀ ਨੂੰ ਕਿਹਾ ਤੂੰ ਜਾ ਕੇ ਪਤਨੀ ਦੀ ਮਦਦ ਕਿਉਂ ਨੀ ਕਰਦਾ, ਉਹ ਕਹਿੰਦਾ ਮੈਂ ਔਰਤਾਂ ਦੀ ਲੜਾਈ ਦਖਲ ਨਹੀਂ ਦੇਣੀ। ਮੈਂ ਅਕਸਰ ਨਾ ਜਾਂਦਾ ਸੀਨੀਅਰਸ ਐਸੋਸੀਏਸ਼ਨ ਆਰਗੇਨਾਈਜੇਸ਼ਨ, ਪੰਜਾਬੀ ਲਿਖਾਰੀ ਸਭਾ, ਅਰਪਣ ਲਿਖਾਰੀ ਸਭਾ, ਸਿਹਤ ਸਭਾ,
ਮੈਂ ਜਾ ਰਿਹਾ ਸੀ ਤੇ ਅੱਗੋਂ ਮੈਨੂੰ ਇੱਕ ਮੱਝ ਮਿਲ ਗਈ। ਮੈਨੂੰ ਕਹਿੰਦੀ ਭਰਾਵਾ ਕਿੱਥੇ ਚੱਲੇ? ਮੈਂ ਕਿਹਾ ਮੈਂ ਲਿਖਾਰੀ ਸਭਾ ਵਿੱਚ ਚੱਲਿਆ। ਕਹਿੰਦੀ ਇਹ ਲਿਖਾਰੀ ਸਭਾ ਵਾਲੇ ਬੜੇ ਮਾੜੇ, ਇਹਨਾਂ ਨੂੰ ਕੁਛ ਸਮਝਾ। ਮੈਂ ਕਿਹਾ ਕਿ ਕੀ ਗੱਲ ਹੈ? ਕਹਿੰਦੀ ਇਹ ਸਾਨੂੰ ਕਹਿੰਦੇ ਰਹਿੰਦੇ ਨੇ ਕਾਲਾ ਅੱਖਰ ਭੈਂਸ ਬਰਾਬਰ ਕੀ ਬਾਕੀ ਦੇ ਜਾਨਵਰ ਵੀ ਇਹ ਐਵੇਂ ਬੜੇ ਨੇ। ਮੈਂ ਕਿਹਾ ਵੀ ਮੈਂ ਤਾਂ ਲਿਖਦਾ ਨਹੀਂ ਇਹ ਕੁਛ, ਮੈਂ ਉਹਨਾਂ ਨੂੰ ਸਮਝਾ ਦਿਆ ਵਾ। ਫਿਰ ਕਹਿਣ ਲੱਗੀ ਲੈ ਹੋਰ ਵੀ ਗੱਲ ਦੱਸ ਦੇਈ, ਇਹ ਕਿਉਂ ਕਹਿੰਦੇ ਨੇ ਕਿ ਅਕਲ ਬੜੀ ਕੇ ਭੈਂਸ? ਫਿਰ ਦੋਵਾਂ ਦੀ ਡੇਟ ਆਫ ਬਰਥ ਪਤਾ ਕਰ ਲਓ। ਇਹ ਕਹਿੰਦੇ ਨੇ ਜੀ ਭੈਂਸ ਕੇ ਆ ਕੇ ਦੀਨ ਬਜਾਣੀ, ਕਿਉਂ? ਬਾਕੀ ਸਾਰੇ ਦੂਜੇ ਇੰਸਟਰੂਮੈਂਟ ਸੁਣਦੇ ਨੇ, ਸਾਡੇ ਨਾਲ ਜ਼ਿਆਦਤੀ ਕਿਉਂ ਹੁੰਦੀ ਆ? ਸੋ ਆਪਾਂ ਸਾਰੇ ਮਿਲ ਕੇ ਚੁੱਕ ਸਾਹਿਬ ਨੂੰ ਗਿਰੇ ਬਾਬੇ ਗਰਾਊਂਡ ਆਫ ਅਪਲੌਜ਼ ਕੀ। ਮੈਨੂੰ ਬਸ ਪੇਕੇ ਤੋਂ ਗੱਲ ਆਈ, ਪੇਕੇ ਤੋਂ ਇੱਕ ਬੰਦਾ ਅੰਮ੍ਰਿਤਸਰ ਬੱਸ ਸਟੈਂਡ ਗਿਆ ਸੀ ਆਪਣੀ ਬੀਵੀ ਨੂੰ ਲੈਣ। ਬੀਵੀ ਇੱਕ ਮਹੀਨੇ ਬਾਅਦ ਪੇਕੇ ਤੋਂ ਆ ਰਹੀ ਸੀਗੀ ਤੇ ਉਹ ਦੋ ਤਿੰਨ ਚਾਰ ਘੰਟੇ ਲੇਟ ਆਈ ਉਹਦੀ ਬੱਸ ਤੇ। ਉਹ ਜਿੱਦਾਂ ਹੀ ਉਤਰੀ ਬੱਸ ਤੋਂ ਤੇ ਉਹਦੇ ਸਿਰ ਤੇ ਚੜ ਗਿਆ ਕਿ ਤੂੰ ਮੇਰਾ ਸਾਰਾ ਦਿਨ ਖਰਾਬ ਕਰਤਾ, ਮੇਰੀ ਦਿਹਾੜੀ ਖਰਾਬ ਕਰਤੀ ਹੈ। ਤੇ ਉਹਦੀ ਬੀਵੀ ਦੇਖਦੀ ਉੱਥੇ ਦੂਰ, ਇੱਕ ਦੂਜਾ ਬੰਦਾ ਆਪਣੀ ਬੀਵੀ ਨੂੰ ਬਹੁਤ ਜ਼ੋਰ ਦੀਆਂ ਜੱਫੀਆਂ ਜੱਫੀਆਂ ਦੇ ਰਿਹਾ ਸੀਗਾ। ਤੇ ਕਹਿੰਦੀ ਤੁਸੀਂ ਇਸ ਤਰ੍ਹਾਂ ਕਿਉਂ ਨਹੀਂ ਕਰ ਸਕਦੇ ਇਹਨਾਂ ਦੇ ਵਰਗਣ? ਕਹਿੰਦੀ ਕਮਲੀ ਹੋ ਗਈ ਹੈ, ਕਮਲੀ ਹੋ ਗਈ ਹੈ, ਇਹ ਤੇ ਆਪਣੇ ਪੇਕੇ ਜਾ ਰਹੀ ਹੈ ਮਹੀਨੇ ਲਈ। ਇਹ ਮੇਰੇ ਇੱਕ ਲਾਸਟ ਫਾਦਰ ਇਨ ਲਾਅ ਦਾ ਜੋਕ ਹੈ ਜੀ। ਸਾਡੇ ਲੋਕਾਂ ਨੂੰ ਵੈਜੀਟੇਰੀਅਨ ਜੋਕ ਸਾਡੇ ਘੱਟ ਹੀ ਆਉਂਦੇ ਨੇ ਵੈਸੇ, ਪਰ ਇੱਕ ਬੰਦਾ ਇੰਗਲੈਂਡ 'ਚ ਨਾ ਗੱਡੀ ਫਾਸਟ ਚਲਾ ਰਿਹਾ ਸੀ 70 miles ਤੇ ਉਹਦੇ ਪੁੱਛਿਆ ਪੁਲਸੀਆ ਪੈ ਗਿਆ ਤੇ ਉਹਨੇ ਗੱਡੀ ਹੋਰ ਫਾਸਟ ਕਰ ਲਈ। ਉਹਨੇ ਉਹ ਪੁਲਸੀਆ ਵੀ ਫਾਸਟ ਹੋ ਗਿਆ, ਉਹ ਹੋਰ ਫਾਸਟ ਹੋ ਗਿਆ ਤੇ ਅਲਟੀਮੇਟਲੀ ਪੁਲਸੀਆ ਨੇ ਜਾ ਕੇ ਉਹਨੂੰ ਫੜ ਲਿਆ। ਕਹਿੰਦਾ ਤੂੰ ਮੈਨੂੰ ਕੋਈ ਇੱਦਾਂ ਦੀ ਗੱਲ ਦੱਸ ਕਿਉਂਕਿ ਤੂੰ ਇੰਨੀ ਤੇਜ਼ ਕਿਉਂ ਚਲਾ ਰਿਹਾ ਸੀਗਾ ਤੇ ਜੇ ਕੋਈ ਬਹੁਤ ਯੂਨੀਕ ਗੱਲ ਹੋਏਗੀ ਤੇ ਤੈਨੂੰ ਮੈਂ ਛੱਡ ਦਿਆਂਗਾ। ਕਹਿੰਦਾ ਜੀ ਦੇਖੋ ਜੀ, ਅੱਜ ਤੋਂ 30 years ਪਹਿਲੇ ਮੇਰੀ ਬੀਵੀ ਇੱਕ ਪੁਲਿਸ ਆਫਿਸਰ ਨਾਲ ਭੱਜ ਗਈ ਸੀਗੀ ਤੇ ਮੈਂ ਸੋਚਿਆ ਅੱਜ ਤੁਸੀਂ ਵਾਪਿਸ ਕਰਨ ਆ ਰਹੇ ਹੋ। ਜੇ ਫੋਨ ਦੀ ਘੰਟੀ ਵੱਜੇ ਤੇ ਜੇ ਕੋਈ ਮੇਰੇ ਬਾਰੇ ਪੁੱਛੇ ਤੇ ਕਹਿੰਦੀ ਮੈਂ ਘਰ ਨਹੀਂ ਹੈਗਾ। ਵੋਟੀ ਕਹਿੰਦੀ ਠੀਕ ਹੈ ਜੀ, ਫੋਨ ਦੀ ਘੰਟੀ ਵੱਜਦੀ ਹੈ ਤੇ ਵੋਟੀ ਫੋਨ ਚੁੱਕਦੀ ਹੈ ਤੇ ਕਹਿੰਦੀ ਹਾਂਜੀ ਉਹ ਤਾਂ ਘਰ ਨੇ। ਉਹ ਬੜਾ ਕਹਿੰਦਾ ਹੈ ਕਿ ਮੈਂ ਹੁਣੇ ਨੂੰ ਕਿਹਾ ਵੀ ਕਹਿਣਾ ਘਰ ਨਹੀਂ। ਉਹ ਕਹਿੰਦਾ ਵੋਟੀ ਨੂੰ ਤੂੰ ਕੀ ਆਇਆ ਕੀ ਕਰਤਾ? ਉਹ ਕਹਿੰਦੀ ਜੀ ਉਹ ਫੋਨ ਮੇਰੇ ਵਾਸਤੇ ਸੀਗਾ। ਹਸਬੈਂਡ ਵਾਈਫ ਦੋਨੋਂ ਸੋਫੇ ਤੇ ਬੈਠ ਕੇ ਟੀਵੀ ਦੇਖ ਰਹੇ ਸੀਗੇ ਤੇ ਹਸਬੈਂਡ ਦਾ ਫੋਨ ਰਸੋਈ ਵਿੱਚ ਚਾਰਜ ਹੋ ਰਿਹਾ ਸੀਗਾ। ਅਚਾਨਕ ਫੋਨ ਦੇ ਵਿੱਚ ਮੈਸੇਜ, ਹਸਬੈਂਡ ਦੇ ਫੋਨ 'ਚ ਮੈਸੇਜ ਆਇਆ ਤੇ ਹਸਬੈਂਡ ਆਟੋਮੈਟਿਕਲੀ ਉੱਠ ਕੇ ਗਿਆ ਫਟਾਫਟ ਦੇਖਣ ਵਾਸਤੇ ਵੀ ਕਿਹੜੀ ਸਹੇਲੀ ਦਾ ਫੋਨ ਆਇਆ, ਮੈਸੇਜ ਆਇਆ। ਮੈਸੇਜ ਸੀਗਾ ਵਾਈਫ ਦਾ ਕਿ ਆਉਂਦੇ ਵਾਰੀ ਵਾਪਸ ਇੱਕ ਗਲਾਸ ਪਾਣੀ ਲੈਂਦਾ। ਬਹੁਤ ਬਹੁਤ ਧੰਨਵਾਦ, ਮੈਂ ਬਹੁਤ ਖੁਸ਼ ਜਾ ਰਿਹਾ ਇੱਥੋਂ, ਮੈਂ ਖੁਦ ਵੀ ਬਹੁਤ ਇੰਜੋਏ ਕੀਤਾ। ਇਸ ਤਰ੍ਹਾਂ ਹੋਇਆ ਜੀ ਕਿ ਇੱਕ ਸੈਮੀਨਾਰ ਸੀ ਤੇ ਉਹਦੇ ਵਿੱਚ ਇੱਕ ਆਦਮੀ ਕਹਿ ਰਿਹਾ ਸੀ ਮੈਂ ਆਪਣੀ ਜ਼ਿੰਦਗੀ ਦੇ ਸਭ ਤੋਂ ਖੂਬਸੂਰਤ ਸਾਲ ਇੱਕ ਐਸੀ ਔਰਤ ਦੀਆਂ ਬਾਹਾਂ ਵਿੱਚ ਗੁਜ਼ਾਰੇ ਹਨ ਜਿਹੜੀ ਮੇਰੀ ਪਤਨੀ ਨਹੀਂ ਸੀ। ਮੈਂ ਆਪਣੀ ਜ਼ਿੰਦਗੀ ਦੇ ਸਭ ਤੋਂ ਖੂਬਸੂਰਤ ਸਾਲ ਇੱਕ ਐਸੀ ਔਰਤ ਦੀਆਂ ਬਾਹਾਂ ਵਿੱਚ ਗੁਜ਼ਾਰੇ ਜਿਹੜੀ ਮੇਰੀ ਪਤਨੀ ਨਹੀਂ ਸੀ, ਉਹ ਮੇਰੀ ਮਾਂ ਸੀ। ਜਦੋਂ ਉਹ ਸੈਮੀਨਾਰ ਖਤਮ ਹੋਇਆ ਉੱਥੇ ਲੋਕੀ ਸ਼ਰਾਬ ਵੀ ਪੀ ਰਹੇ ਸੀ, ਇੱਕ ਆਦਮੀ ਨੇ ਬਹੁਤ ਪੀਤੀ ਹੋਈ ਸੀ। ਉਹ ਘਰ ਚਲਾ ਗਿਆ
ਘਰ ਜਾ ਕੇ ਪਤਨੀ ਨੂੰ ਕਹਿੰਦਾ, ਮੈਂ ਆਪਣੀ ਜ਼ਿੰਦਗੀ ਦੇ ਸਭ ਤੋਂ ਬਿਹਤਰੀਨ ਸਾਲ ਇੱਕ ਐਸੀ ਔਰਤ ਦੀਆਂ ਬਾਹਾਂ ਵਿੱਚ ਗੁਜ਼ਾਰੇ ਜਿਹੜੀ ਮੇਰੀ ਪਤਨੀ ਨਹੀਂ ਹੈ। ਪਤਨੀ ਨੂੰ ਬੜਾ ਗੁੱਸਾ ਚੜਿਆ। ਇੱਕ ਪਤਨੀ ਦਾ ਗੁੱਸਾ, ਉੱਤੋਂ ਸ਼ਰਾਬ ਦਾ ਨਸ਼ਾ, ਉਹ ਬੰਦਾ ਭੁੱਲ ਗਿਆ ਅੱਗੋਂ ਕੀ ਕਹਿਣਾ। ਉਹ ਬੰਦਾ ਭੁੱਲ ਗਿਆ ਅੱਗੋਂ ਕੀ ਕਹਿਣਾ। ਹੁਣ ਤੁਸੀਂ ਦੇਖ ਲਓ ਉਹਦੇ ਨਾਲ ਕੀ ਹਾਲ ਹੋਇਆ ਹੋਏਗਾ। ਮੈਸੇਜ ਇਹ ਹੈ, ਮੈਸੇਜ ਇਹ ਹੈ, ਡੋਂਟ ਕਾਪੀ ਇਫ ਯੂ ਕੈਨਾਟ ਪੇਸਟ ਪ੍ਰੋਪਰਲੀ। ਥੈਂਕ ਯੂ ਸੋ ਮਚ, ਖੁਸ਼ ਰਹੋ, ਖੁਸ਼ਹਾਲ ਰਹੋ। ਸੋ ਇਹ ਸੀਗੀਆਂ ਕੁਝ ਸਟੋਰੀਜ਼ ਜੋ ਕਿ ਵਾਪਰੀਆਂ ਪਿਛਲੇ ਵੀਕ ਨੌਰਥ ਅਮਰੀਕਾ ਦੇ ਵਿੱਚ। ਜੇਕਰ ਤੁਹਾਡੇ ਕੋਲ ਵੀ ਹਨ ਅਜਿਹੀਆਂ ਸਟੋਰੀਜ਼ ਤਾਂ ਤੁਸੀਂ ਸਾਨੂੰ ਮੇਲ ਕਰ ਸਕਦੇ ਹੋ info@justbroadcasting.com, harkeerat@justbroadcasting.com ਦੇ ਉੱਤੇ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਸਟੋਰੀਜ਼ ਨੂੰ ਅਸੀਂ ਪਲੇ ਕਰ ਸਕੀਏ ਇਸ ਪ੍ਰੋਗਰਾਮ ਦੇ ਵਿੱਚ, ਇਸੇ ਟਾਈਮ, ਇਸੇ ਦਿਨ, ਅਗਲੇ ਐਪੀਸੋਡ ਦੇ ਵਿੱਚ। ਫਿਲਹਾਲ ਅੱਜ ਦੇ ਇਸ ਐਪੀਸੋਡ ਦੇ ਵਿੱਚ ਇੰਨਾ ਹੀ। ਮੈਨੂੰ ਹਰਕੀਰਤ ਸਿੰਘ ਆਹਲੂਵਾਲੀਆ ਅਤੇ ਮੇਰੇ ਨਾਲ ਮੇਰੀ ਪੂਰੀ ਟੀਮ ਸੁੱਖ ਸਾਂਗਾ ਨੂੰ ਦਵੋ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।